ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡੇ ਸਾਰਿਆਂ ਦਾ ਵਿਮਨ ਆਊਟ ਦੇਅਰ ਸ਼ੋ ਦੇ ਵਿੱਚ ਬਹੁਤ ਹੀ ਨਿੱਘਾ ਸਵਾਗਤ ਹੈਗਾ, ਜਿਹਦੇ ਵਿੱਚ ਅਸੀਂ ਐਵਰੀ ਵੀਕ ਕਿਸੇ ਨਈ ਪਰਸਨੈਲਿਟੀ, ਕਿਸੇ ਨਏ ਇੰਸਪੀਰੇਸ਼ਨਲ ਫਿਗਰ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹੈਗੇ ਹਾਂ। ਬਟ ਅੱਜ ਸਾਡੇ ਨਾਲ ਇੱਕ ਨਹੀਂ ਬਲਕਿ ਇੱਕ ਪੂਰੀ ਆਰਗੇਨਾਈਜੇਸ਼ਨ ਦੇ ਕਾਫੀ ਸਾਰੇ ਮੈਂਬਰਸ ਨੇ ਜਿਹੜੇ ਜੁੜ ਗਏ ਨੇ। ਅੱਜ ਅਸੀਂ ਗੱਲਬਾਤ ਕਰਾਂਗੇ ਸਿੱਖ ਸੰਜੋਗ ਆਰਗੇਨਾਈਜੇਸ਼ਨ ਦੇ ਮੈਂਬਰਸ ਦੇ ਨਾਲ, ਜਿਹੜੀ ਕਿ ਐਡਨਬਰਾ ਬੇਸਡ ਆਰਗੇਨਾਈਜੇਸ਼ਨ ਆ, ਸੈਟਅਪ ਇਨ 1989। ਐਡਨਬਰਾ ਦੇ ਵਿੱਚ ਇਹਨਾਂ ਦੀ ਜਰਨੀ ਕਿੱਦਾਂ ਸ਼ੁਰੂ ਹੋਈ ਅਤੇ ਇਹ ਉੱਥੇ ਆਪਣੇ ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਨੇ, ਇਹ ਸਾਰੀ ਗੱਲਬਾਤ ਕਰਾਂਗੇ ਅਸੀਂ ਸਿੱਖ ਸੰਜੋਗ ਜਿਹੜੀ ਆਰਗੇਨਾਈਜੇਸ਼ਨ ਆ ਉਹਨਾਂ ਦੇ ਮੈਂਬਰਸ ਦੇ ਨਾਲ। ਤੁਸੀਂ ਗੂਗਲ 'ਤੇ ਜਾ ਕੇ ਪੜ੍ਹ ਸਕਦੇ ਆ ਅਤੇ ਇਹਨਾਂ ਨੂੰ ਫੇਸਬੁੱਕ 'ਤੇ ਵੀ ਫੋਲੋ ਕਰ ਸਕਦੇ ਆ। ਜ਼ਰੂਰ ਪੜ੍ਹਿਓ, ਜ਼ਰੂਰ ਇਹਨਾਂ ਦੇ ਬਾਰੇ ਆਪਣੇ ਆਪ ਨੂੰ ਜਾਣੂ ਕਰਾਇਓ, ਬਿਕਾਜ਼ ਇਟਸ ਅ ਵੈਰੀ ਇੰਸਪੀਰੇਸ਼ਨਲ ਜਰਨੀ ਦੈਟ ਦੇ ਹੈਵ ਬਿਨ ਥਰੂ। ਐਂਡ ਅੱਜ ਸਾਡੇ ਨਾਲ ਜੁੜ ਗਏ ਨੇ Trishna Kaurji, who is the founder director, Jasbir Kaurji, who is a senior community development worker, Simran Kaur, who is a trainee admin assistant, Rani Kaur, Shaminder Notra, Shani Kaurji, Raj Kaurji, Sukhvinder Kaurji, Rashpal Kaurji, Sukhchain Kaurji and Jeet Kaurji, who are all members of this wonderful organization which was set up in 1989 and 1950s ਦੇ ਵਿੱਚ ਜਿਹੜੇ ਵੀ ਸਿੱਖ ਕਮਿਊਨਿਟੀ ਦੇ ਮੈਂਬਰਸ ਸਕਾਟਲੈਂਡ ਦੇ ਵਿੱਚ ਆ ਕੇ ਵਸੇ ਸੀਗੇ ਐਡਨਬਰਾ ਸ਼ਹਿਰ ਦੇ ਵਿੱਚ, ਉਹਨਾਂ ਨੂੰ ਸਾਰਿਆਂ ਨੂੰ ਸਪੋਰਟ ਕਰਨ ਵਾਸਤੇ ਸਪੈਸ਼ਲ ਇਹ ਆਰਗੇਨਾਈਜੇਸ਼ਨ ਸਿੱਖ ਸੰਜੋਗ ਬਣੀ ਸੀਗੀ। ਵਿਦਆਊਟ ਕਿਲਿੰਗ ਇਟ ਫਰਦਰ, ਲੈਟਸ ਸਪੀਕ ਟੂ ਦ ਮੈਂਬਰਸ ਆਫ ਸਿੱਖ ਸੰਜੋਗ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕੀ ਫਤਿਹ। A very warm welcome to the Women Out There show on Sikh channel. Sikh channel ਤੁਹਾਡੇ ਵਰਗੇ ਜਿੰਨੀ ਵੀ ਆਰਗੇਨਾਈਜੇਸ਼ਨਸ ਨੇ ਜਿਹੜੇ ਕਿ ਸਿੱਖ ਵਿਮਨ ਨੂੰ ਇੰਨਾ ਅਪਲਿਫਟ ਕਰਦੇ ਨੇ, ਉਹਨਾਂ ਦੇ ਸਾਰਿਆਂ ਦੀ ਸਪੋਰਟ ਵਾਸਤੇ ਹਮੇਸ਼ਾ ਖੜਾ ਰਿਹਾ ਹੈ। ਐਂਡ ਵੀ ਆਰ ਵੈਰੀ ਥੈਂਕਫੁਲ ਦੈਟ ਤੁਸੀਂ ਇੰਨੇ ਸਾਲ ਪਹਿਲਾਂ ਇੱਦਾਂ ਦਾ ਆਈਡੀਆ ਸੋਚਿਆ ਟੂ ਯੂ ਨੋ ਓਪਨ ਐਨ ਆਰਗੇਨਾਈਜੇਸ਼ਨ ਨਾਓ ਅਤੇ ਉਹਨੂੰ ਰਨ ਕਰਨਾ ਅੱਜ ਦੇ ਜ਼ਮਾਨੇ ਦੇ ਵਿੱਚ ਇੰਨਾ ਡਿਫਿਕਲਟ ਹੈਗਾ ਆ। ਸੋ ਤ੍ਰਿਸ਼ਨਾ, ਇਫ ਆਈ ਸਟਾਰਟ ਵਿਦ ਯੂ, 1989 'ਚ ਇਹ ਜਰਨੀ ਸ਼ੁਰੂ ਹੋਈ। ਉਹ ਜ਼ਮਾਨੇ ਦੇ ਵਿੱਚ ਇਹ ਕਿੱਦਾਂ ਆਈਡੀਆ ਆਇਆ, ਇਹ ਕਦੋਂ ਸ਼ੁਰੂ ਹੋਇਆ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ਼ੁਰੂ ਕੀਤਾ ਸੀਗਾ ਕਿਉਂਕਿ ਉਸ ਸਮੇਂ ਦੇ ਵਿੱਚ ਸਾਨੂੰ ਸਮਝ ਲਓ ਹੋਰ ਕਿਸੇ ਥਾਂ ਤੋਂ ਸਾਨੂੰ ਕੋਈ ਮਦਦ ਨਹੀਂ ਸੀ ਆ ਰਹੀ। ਜਿਹੜੇ ਕੋਲੇ ਸਨ ਉਹ ਸਮਝਦੇ ਸਨ, ਪਰ ਜਿਹੜੀ ਸਾਡੀ ਸਿੱਖ ਕਮਿਊਨਿਟੀ ਹੈ ਇਹ ਆਪਣੇ ਦੇ ਵਿੱਚ ਸਾਰੇ ਜਿਵੇਂ ਸਾਰਾ ਕੰਮ ਜੋ ਕੁਝ ਵੀ ਹੈਗਾ, ਕੋਈ ਪ੍ਰੋਬਲਮ ਹੁੰਦੇ ਨੇ ਇਹ ਆਪਣੇ ਵਿੱਚ ਹੀ ਸੌਰਟ ਆਊਟ ਕਰ ਲੈਂਦੇ ਨੇ। ਸੋ ਯਾਦ ਕਰ ਜਿਵੇਂ ਬਹੁਤੇ ਬੰਦੇ ਜਿਵੇਂ ਬਾਹਰ ਫਿਰਦੇ ਸਨ, ਕੰਮਾਂ ਤੇ ਜਾਂਦੇ ਸਨ, ਤੇ ਜਿਹੜੀਆਂ ਬੀਬੀਆਂ ਸਨ ਉਹ ਘਰ ਵਿੱਚ ਹੀ ਰਹਿੰਦੀਆਂ ਸਨ। ਸੋ ਸਾਡੀ ਸਾਰਿਆਂ ਦੀ ਜਿਵੇਂ ਪਰਵਰਿਸ਼ ਉਦਾਂ ਹੋਈ ਹੀ, ਜਿਵੇਂ ਜਿਹੜੇ ਪਿੰਡਾਂ ਦੇ ਵਿੱਚੋਂ ਆਏ ਸਨ ਸਾਡੇ ਮਾਂ ਪਿਓ 1948 ਵਿੱਚ ਪਾਰਟੀਸ਼ਨ ਤੋਂ ਬਾਅਦ, ਉਹਨਾਂ ਨੇ ਉਦਾਂ ਦੀ ਆਪਣੀ ਰਹਿਣੀ ਬਹਿਣੀ ਇੱਥੇ ਉਦਾਂ ਦੀ ਜਮਾ ਲਈ ਸੀ। ਸੋ ਜਿਵੇਂ ਹੁਣ ਅਸੀਂ ਸਾਰੇ ਬੈਠੇ ਹੋਏ ਆ, ਸਾਡਾ ਸਾਰੇ ਮੋਸਟਲੀ ਸਾਰੇ ਦਾ ਜੰਪਲ ਇੱਧਰ ਦਾ ਹੀ ਹੈਗਾ ਵੇ, ਤੇ ਅਸੀਂ ਉਦਾਂ ਉਹਨਾਂ ਨੇ ਪਿੰਡਾਂ ਦੇ ਵਾਂਗਰ ਜਿਵੇਂ ਸਾਨੂੰ ਪਾਲਿਆ, ਜਿਵੇਂ ਘਰ ਦੇ ਵਿੱਚ ਸਕੂਲ ਜਾਣਾ ਹੈ ਪਰ ਘਰ ਦਾ ਕੰਮ, ਸਿਲਾਈ, ਰੋਟੀ ਟੁੱਕਰ ਜੋ ਕੁਝ ਵੀ ਹੈਗਾ ਸੀ ਉਦਾਂ ਉਹਨਾਂ ਨੇ ਸਾਨੂੰ ਸਿਖਾਇਆ। ਉਹਨਾਂ ਨੇ ਇਹ ਨਹੀਂ ਸੋਚਿਆ ਹੈਗਾ ਪਰ ਇੱਧਰ ਅਸੀਂ ਆ ਗਏ ਆ ਤੇ ਬੱਚਿਆਂ ਨੂੰ ਵੀ ਪੜ੍ਹਾ ਦਈਏ। ਜਿੰਨੀ ਥੋੜੀ ਬਹੁਤੀ ਪੜ੍ਹਾਈ ਹੈਗੀ ਸੀ ਉਹ ਕਰਕੇ ਤੇ 17-18 ਸਾਲਾਂ ਨੂੰ 19 ਸਾਲਾਂ ਸਾਰੇ ਦੀ ਸ਼ਾਦੀਆਂ ਹੋ ਗਈਆਂ। ਤੇ ਜਿੱਥੋਂ ਵੀ ਕੋਈ ਕਈ ਭੈਣਾਂ ਲੰਡਨ ਦੀ ਵੀਰ ਸੀਆਂ ਨੇ, ਰਾਣੀ ਕੌਰ ਭੈਣ ਜੀ ਇਹ ਵੀਰ ਸੇ ਆਏ ਨੇ, ਇਹ ਭੈਣ ਜੀ ਇੰਡੀਆ ਤੋਂ ਆਏ ਸਨ, ਰਾਜ ਕੌਰ ਹਨਾ, ਤੇ ਇਹ ਭੈਣ ਜੀ ਵੀ ਇੰਡੀਆ ਤੋਂ ਆਏ ਸਨ। ਤੇ ਛੋਟੀ ਉਮਰ ਦੇ ਵਿੱਚ ਆ ਗਏ ਸਨ, 10 ਸਾਲਾਂ ਦੇ ਸਨ। ਤੇ ਜੀ ਵੀ ਕਾਫੀ ਚਿਰ ਬਾਅਦ ਇਹ ਮਾਂਚੈਸਟਰ ਤੋਂ ਆਏ ਸਨ। ਤੇ ਇਹ ਭੈਣ ਜੀ ਸ਼ਾਨੀ ਜਿਹੜੀ ਇਹ ਵੀ ਇੱਥੇ ਰੀਡਸ ਤੋਂ ਆਏ ਸਨ। ਤੇ ਭੈਣ ਜੀ ਸ਼ਮਿੰਦਰ ਹੋਰੀ ਇਹ ਵੀ ਤੁਸੀਂ ਕੈਂਟ ਤੋਂ ਆਏ ਸੋ? ਹਾਂ, ਇਹ ਕੈਂਟ ਤੋਂ ਆਏ ਸਨ। ਇਹ ਪਿੱਛੇ ਜਿਹੜੇ ਭੈਣ ਜੀ ਬੈਠੇ ਨੇ ਇਹ ਵੀ ਇੰਡੀਆ ਤੋਂ ਆਏ ਸਨ। ਹਾਂਜੀ, ਤੇ ਇਹ ਵੀ ਭੈਣ ਜੀ ਜਿਹੜੇ ਸੁਖਵਿੰਦਰ ਭੈਣ ਜੀ ਇਹ ਵੀ ਇੰਡੀਆ ਤੋਂ ਆਏ ਸਨ। ਹਾਂਜੀ, ਬਹੁਤ ਸੋਹਣਾ ਲੱਗ ਰਿਹਾ ਹੈਗਾ ਦੈਟ ਗਰੁੱਪ ਆਫ women ਜਿਹੜੇ ਨੇ ਤੁਸੀਂ ਇਕੱਠੇ ਬੈਠੇ ਆ। ਯੂਜੂਅਲੀ ਵੀ interview individuals on Women Out There, but today I feel very good that a whole a lot of members of an organization could join us for this interview, because more people, the more the merrier, as they say, and there are more inspirational stories sitting right in front of me right now. But Trishna, if I may ask you, just be a core community development worker, ਤੇ ਇਹ ਵੀ ਬਰਮਿੰਘਮ ਦੇ ਨੇ। ਇਹ ਸਿਮਰਨ ਵੀ
ਇਹ ਸਿਮਰਨ ਦੀ ਟ੍ਰੇਨਿੰਗ ਹੈਗੀ ਹੈ। ਇਹ ਸਾਨੂੰ ਤੀਸਰੀ ਪੀੜ੍ਹੀ ਸਾਡੇ ਨਾਲ ਚੱਲ ਪਈ ਹੈਗੀ ਹੈ। ਸਿਮਰਨ ਦੀ ਮੰਮ ਵੀ, ਇਹਦੀ ਦਾਦੀ ਵੀ, ਇਹ ਸ਼ੁਰੂ ਤੋਂ ਸਿੱਖ ਸੰਜੋਗ ਤੇ ਆਉਂਦੇ ਸਨ ਤੇ ਸਿਮਰਨ ਵੀ ਹੁਣ ਸ਼ੁਰੂ ਹੋਈ ਹੈ ਸਾਡੇ ਨਾਲ। Right, that's amazing. That's great. And Trishna, if I ask you, you know, Simran might know, in today's world, it's very cool to say sisterhood and sisterly love. You know, these are the terms which are thrown away on social media all the time. And girls these days, you know, they feel kind of pride in saying that we have found a sisterhood. But back in those days, even though there was no such term and it was an unsaid thing, but you kind of did a lot of an inspirational thing by getting all the women together to stand strong and, you know, making them feel that you're not alone. We are here to support you. And you know, do you think that while starting this, you realize that what an important task you're executing? Did you realize this in yourself? Well, for myself, we were born and brought up here in Scotland, and we grew up watching other people from other communities coming. ਤੇ ਉਹ ਪਿੱਛੋਂ ਆਏ, ਜਿਵੇਂ ਉਹ ਕੀ ਕਹਿੰਦੇ ਨੇ ਸਾਡੇ ਲੋਕਾਂ ਦੀ ਕਹਾਵਤ ਬਣੀ, ਪਿੱਛੋਂ ਆਏ ਹੋਰ ਤੇ ਨਾ ਅਗਲੇ ਦਿੱਤੇ ਟੋਰ। ਅਸੀਂ ਇੱਥੇ ਤੇ ਜੰਮੇ ਪਲੇ ਹੋਏ, ਅਸੀਂ ਉੱਥੇ ਹੀ ਖੜੇ ਰਹਿ ਗਏ ਸਾਂ। ਸਾਡੀ ਜਿਹੜੀ ਰਹਿਣੀ ਬਹਿਣੀ ਸੀ, ਕਲਚਰ ਸੀ, ਉਹਨਾਂ ਨੇ ਸੋਚਿਆ ਪਰ ਇਹ ਬੱਚਿਆਂ ਨੂੰ ਕਿੱਥੇ ਅਸੀਂ ਪੜ੍ਹਾਉਣਾ ਹੈਗਾ ਵੇ, ਉਦਾਂ ਹੀ ਉਹਨਾਂ ਦੇ ਵਿਆਹ ਕਰਕੇ ਅੱਗੇ ਭੇਜ ਦੋ। ਥੋੜੀ ਬਹੁਤੀ ਜਿਹੜੀ ਪੜ੍ਹਾਈ ਕੀਤੀ ਉਹ ਵੀ ਕਈਆਂ ਦੀ ਭੁੱਲ ਗਈ। ਜਦੋਂ ਵਿਆਹੇ ਗਏ, ਬੱਚੇ ਹੋ ਪਏ, ਚਲੋ ਪ੍ਰੈਸ਼ਰ ਪੈ ਗਿਆ, ਚਲੋ ਪੜ੍ਹਾਈ ਜਿਹੜੀ ਇੱਕ ਪਾਸੇ ਚਲੀ ਗਈ। ਤੇ ਫਿਰ ਵੇਖਦੇ ਅਸੀਂ ਸੋਚਿਆ ਪਰ ਸਾਰੇ ਲੋਕੀ ਆਪਣੇ ਆਰਗੇਨਾਈਜੇਸ਼ਨ ਸ਼ੁਰੂ ਕਰਦੇ ਹੈਗੇ ਨੇ ਤੇ ਸਾਡੇ ਬਾਰੇ ਕੋਈ ਜਾਣਦਾ ਹੀ ਨਹੀਂ ਹੈਗਾ। ਲੋਕਾਂ ਨੂੰ ਸਕਾਟਲੈਂਡ ਵਿੱਚ ਸਿਰਫ ਕਮਿਊਨਿਟੀ ਦਾ ਪਤਾ ਹੈਗਾ ਸੀ, ਪਰ ਜ਼ਿਆਦਾ ਕਰਕੇ ਉਹ ਬੰਦਿਆਂ ਨੂੰ ਦੇਖਦੇ ਸਨ ਬਾਹਰ, ਕਿਉਂਕਿ ਤੇ ਸਾਰੀਆਂ ਬੀਬੀਆਂ ਕੋਈ ਬਾਹਰ ਕੰਮ ਕਰਨ ਜਾਂਦਾ ਨਹੀਂ ਸੀ। ਇੱਥੇ ਘਰਾਂ ਦੇ ਵਿੱਚ ਹੀ ਰਹਿੰਦੀਆਂ ਸਨ, ਸਕੂਲੇ ਜਾਣਾ, ਬੱਚਿਆਂ ਨੂੰ ਚੁੱਕ ਲੈਣਾ, ਘਰ ਆ ਜਾਣਾ। ਤੇ ਫਿਰ ਕੋਈ ਪ੍ਰੋਬਲਮ ਹੁੰਦਾ ਸੀ ਉਦੋਂ ਗੋਰਿਆਂ ਨੂੰ ਨਹੀਂ ਸੀ ਸਮਝ ਪੈਂਦੀ, ਪਰ ਇਹਨਾਂ ਦੀ ਅਸੀਂ ਹੈਲਪ ਕਿੱਦਾਂ ਕਰ ਸਕਦੇ ਹਾਂ, ਕਿਉਂ ਉਹਨਾਂ ਨੂੰ ਸਾਡੇ ਕਲਚਰ ਬਾਰੇ ਨਹੀਂ ਕੋਈ ਜਾਣ ਪਛਾਣ। ਬਿਲਕੁਲ ਜੀ, definitely। ਉਸ ਇਹ ਕੋਈ ਇਸ ਤਰ੍ਹਾਂ ਕਰਕੇ ਨਾ ਤਾਂ ਅਸੀਂ ਸੋਚਿਆ ਪਰ ਕਈ ਕੰਮ ਹੋ ਜਾਂਦੇ ਨੇ ਆਪਣੀ ਲਾਈਫ ਦੇ ਵਿੱਚ, ਕਈ ਮੁਸ਼ਕਲਾਂ ਆ ਜਾਂਦੀਆਂ ਨੇ। ਤੇ ਜਦੋਂ ਮੁਸ਼ਕਲ ਆਈ ਤੇ ਫਿਰ ਪਤਾ ਲੱਗਾ ਪਰ ਸਾਡੀ ਮਦਦ ਕੌਣ ਕਰੇਗਾ। ਕਰਦੇ ਹੈਗੇ ਉਹ ਸਮਝਦੇ ਨੇ ਪਰ ਅਸੀਂ ਇਹਨਾਂ ਦੀ ਜਿਹੜੀ ਇੰਡੀਅਨ ਲੋਕ ਹੈਗੇ ਨੇ ਜਾਂ ਸਿੱਖ ਕਮਿਊਨਿਟੀ ਹੈਗੀ ਹੈ, ਇਹ ਆਪਣੇ ਦੇ ਵਿੱਚ ਸਾਰਾ ਕੁਝ ਆਪਣਾ ਪ੍ਰੋਬਲਮਸ ਆਪੇ ਸੌਰਟ ਕਰ ਲੈਂਦੇ ਨੇ। ਗੁਰਦੁਆਰੇ ਆਉਂਦੇ ਸਨ ਤੇ ਉੱਥੇ ਗੁਰਦੁਆਰੇ ਦੇਖਦੇ ਸਨ ਪਰ ਸਾਰੇ ਜਣੇ ਆਪਣਾ ਸੋਨੀ ਤਰ੍ਹਾਂ ਹੀ ਬੰਦਾ ਗੁਰਦੁਆਰੇ ਆਉਂਦਾ ਹੈ, ਕਿਉਂਕਿ ਦੁੱਖ ਲੈ ਕੇ ਤੇ ਆਉਂਦਾ ਨਹੀਂ ਉੱਥੇ ਸਾਹਮਣੇ ਵਿਖਾਉਣ ਵਾਸਤੇ। ਸੋ ਗੋਰੇ ਉਹ ਦੇਖਦੇ ਸਨ ਪਰ ਇਹਨਾਂ ਦੀ ਕਮਿਊਨਿਟੀ ਬੜੀ ਵਾਈਬਰੈਂਟ ਹੈਗੀ ਹੈ, ਆਪਣੇ ਵਿੱਚ ਬਹੁਤ ਮਗਨ ਹੈਗੇ ਨੇ, ਕੋਈ ਇਹਨਾਂ ਦੇ ਪ੍ਰੋਬਲਮ ਨਹੀਂ ਹੈਗਾ। ਤੇ ਪਰ ਜਿਹੜੀ ਅੰਦਰਲੀ ਗੱਲ ਹੈਗੀ ਉਹ ਤੇ ਸਾਨੂੰ ਪਤਾ ਸੀ ਨਾ। ਸੋ ਇਸ ਕਰਕੇ ਫਿਰ ਅਸੀਂ ਸੋਚਿਆ ਪਰ ਕੁਛ ਆਪ ਕਰਾਂਗੇ ਤੇ ਤਾਂ ਹੀ ਕੁਛ ਹੋਵੇਗਾ। ਜੇ ਬਾਹਰੋਂ ਕਿਸੇ ਦੀ ਵੇਟ ਅਸੀਂ ਉਡੀਕਾ ਕਰਦੇ ਰਹੀਏ ਪਰ ਕੋਈ ਆਣ ਕੇ ਸਾਡੀ ਮਦਦ ਕਰੇ, ਕੋਈ ਸਾਡੇ ਵਾਸਤੇ ਗਰੁੱਪ ਸ਼ੁਰੂ ਕਰੇ, ਉਹ ਤੇ ਕਿਸੇ ਨੇ ਕਰਨਾ ਨਹੀਂ ਸੀ। And you took the initiative, ਤੁਸੀਂ ਜਿਹੜੇ ਆ torch bearer ਬਣੇ ਇਸ ਗੱਲ ਦੇ, and of course that somebody has to do it, but you realized that that someone has to be you. And how has 30 years of unlocking potential and transforming lives, as your tagline goes, as the Sikh Sanjog tagline goes, how has the 30 years been? It's just been an amazing journey. ਪਰ ਤੁਹਾਨੂੰ ਤਾਂ ਅਸੀਂ ਸੋਚਿਆ ਵੀ ਨਹੀਂ ਹੈਗਾ ਸੀ ਕਦੀ ਕਿ ਅਸੀਂ 2 ਸਾਲ ਜਦੋਂ ਸ਼ੁਰੂ ਕੀਤਾ ਸੀ, ਅਸੀਂ ਸਭ ਸੋਚਿਆ ਸੀ ਪਰ ਚਲ ਸ਼ੁਰੂ ਤਾਂ ਹੋ ਗਿਆ ਵੀ ਨਾ। ਸਵਿਮਿੰਗ ਜਾਂਦੇ ਆ, ਇੱਕ ਦੂਜੇ ਇਕੱਠੇ ਹੋ ਕੇ ਮਿਲਦੇ ਆ, ਗੱਲਾਂ ਬਾਤਾਂ ਕਰਨੇ ਆ, ਦੁੱਖਾਂ ਸੁੱਖਾਂ ਕੋਈ ਕਰ ਲੈਂਦੇ ਆ। ਤੇ ਅਸੀਂ ਇੰਨਾ ਕਦੇ ਦਿਮਾਗ ਵਿੱਚ ਕਦੀ ਹੀ ਨਹੀਂ ਸੀ ਸੋਚਿਆ, ਪਰ ਅਸੀਂ ਕੋਈ ਪਲਾਨ ਬਣਾਇਆ ਵੀ ਪਰ ਅਸੀਂ 5 ਸਾਲਾਂ ਵਾਸਤੇ ਚੱਲਾਂਗੇ ਜਾਂ 10 ਸਾਲਾਂ ਵਾਸਤੇ ਚੱਲਾਂਗੇ। ਉਹ ਹੌਲੀ ਹੌਲੀ ਕਰਕੇ ਟਾਈਮ ਲੰਘਦਾ ਗਿਆ, ਗੋਰਿਆਂ ਨੂੰ ਵੀ ਪਤਾ ਲੱਗਦਾ ਕਿ ਪਰ ਇੱਕ ਆਰਗੇਨਾਈਜੇਸ਼ਨ ਬਣੇ ਸਿੱਖ ਬੀਬੀਆਂ ਵਾਸਤੇ। ਉਹ ਸਾਡੇ ਕੋਲ ਆਉਂਦੇ ਸਨ, ਉਹਨਾਂ ਨੂੰ ਅਸੀਂ ਰਹਿ ਦਿੰਦੇ ਸਾਂ, ਪਰ ਸਾਡੇ ਕਲਚਰ ਵਿੱਚ ਏਦਾਂ ਹੈਗਾ ਵੀ ਜੇ ਤੁਸੀਂ ਆਪਣਾ ਪ੍ਰੋਗਰਾਮ ਏਦਾਂ ਕਰੋਗੇ ਤੇ ਫਿਰ ਸਾਡੀਆਂ ਆਉਣਗੀਆਂ। ਮੈਂ ਤੁਹਾਨੂੰ ਐਗਜ਼ਾਮਪਲ ਦੇਣੀ ਹੈ, ਜਿਵੇਂ ਪਹਿਲਾਂ ਸਵਿਮਿੰਗ ਇੱਥੇ ਕੋਈ ਨਹੀਂ ਸੀ ਕੋਈ ਜਾਂਦਾ ਹੈ ਨਾ, ਕਿਉਂਕਿ ਮਿਕਸ ਹੈਗਾ ਵੀ ਅਸੀਂ ਕੀ ਕਰਨਾ ਵੇ। ਤੇ 1996 94 ਦੇ ਵਿੱਚ ਮੈਂ ਇੱਥੇ ਐਡਨਬਰਾ ਦੀ ਸਿਟੀ ਕੈਂਸਲ ਨੇ ਸਵਿਮਿੰਗ ਪੂਲ ਬਣਾਉਣਾ ਸ਼ੁਰੂ ਕੀਤਾ ਸਾਡੇ ਲਾਗੇ ਹੀ ਉਸੇ। ਉਹਨਾਂ ਨੇ ਸਾਨੂੰ ਪੁੱਛਿਆ ਕਿ ਪਰ ਤੁਹਾਡੀ ਇੰਡੀਅਨ ਕੋਈ ਸਵਿਮਿੰਗ ਵਾਲੇ ਥਾਂ ਨਹੀਂ ਆਉਂਦੇ ਹੈਗੇ ਤੇ ਅਸੀਂ ਇਹ ਬਣਾ ਰਹੇ ਹਾਂ ਤੇ ਤੁਸੀਂ ਇਹਦੇ ਵਿੱਚ ਸਾਨੂੰ ਦੱਸੋ, ਆਪਣੀ ਰਾਏ ਦੱਸੋ ਪਰ ਕਿੱਦਾਂ ਅਸੀਂ ਕਰੀਏ ਪਰ ਜਿਹੜੀਆਂ ਤੁਹਾਡੀਆਂ ਬੀਬੀਆਂ ਵੀ ਆਉਣ। ਤੇ ਫਿਰ ਅਸੀਂ ਉਹਨਾਂ ਨੂੰ ਕਿਹਾ ਪਰ ਇੱਕ ਤੇ ਤੁਸੀਂ ਬਲਾਈਂਡ ਲਾਵੋ, ਤੁਹਾਡੀ ਐਡਾ ਵੱਡਾ ਸ਼ੀਸ਼ਾ ਹੈਗਾ ਵੀ ਸਾਡੇ ਕਿਸੇ ਨੇ ਅੰਦਰ ਵੀ ਨਹੀਂ ਵੜਨਾ ਹੈਗਾ। ਤੇ ਦੂਜੀ ਗੱਲ ਅੱਗੇ ਸੀ ਕਿ ਅਸੀਂ ਪਰ ਵੂਮਨ ਓਨਲੀ ਸੈਸ਼ਨਸ ਕਰੋ। ਤੇ ਉਹਨਾਂ ਨੇ ਕੀਤਾ, ਉਹਨਾਂ ਨੇ ਜਦੋਂ ਬਿਲਡਿੰਗ ਬਣਾਈ ਉਹਨਾਂ ਨੇ ਪਹਿਲਾਂ ਸਾਡੇ ਵਾਸਤੇ ਉਹਨਾਂ ਨੇ ਬਲਾਈਂਡਸ ਵਿੱਚ ਲਾਏ ਤੇ ਫਿਰ ਉਹਨਾਂ ਨੇ ਵੂਮਨ ਓਨਲੀ ਸੈਸ਼ਨ ਸ਼ੁਰੂ ਕੀਤਾ। ਤੇ ਜਦੋਂ ਉਹਨਾਂ ਨੇ ਸ਼ੁਰੂ ਕੀਤਾ ਸੀ ਨਾ, ਨਿਰੀਆਂ ਸਿਰਫ ਸਾਡੀਆਂ ਬੀਬੀਆਂ ਨਹੀਂ ਸਨ ਜਾਂਦੀਆਂ, ਗੋਰਿਆਂ ਵੀ ਹੁੰਦੇ ਸਨ, ਕਿਉਂ ਲੱਗ ਜਾਂਦੇ ਹੁੰਦੇ ਸਨ ਬਾਹਰ ਤੱਕ। ਉਹ ਇਹਨਾਂ ਜਿਹੜੀ ਤੇ ਉਹਨਾਂ ਨੇ ਫਿਰ ਉੱਥੋਂ ਸਾਡੇ ਅਸੀਂ ਸ਼ੁਰੂ ਕੀਤਾ ਕਾਉਂਸਲ ਦੇ ਨਾਲ। ਤੇ ਉਸ ਤੋਂ ਬਾਅਦ ਹਰ ਸਵਿਮਿੰਗ ਪੂਲ ਦੇ ਵਿੱਚ ਐਡਨਬਰੇ ਦੇ ਵਿੱਚ ਲੇਡੀਜ਼ ਓਨਲੀ ਸੈਸ਼ਨ ਖੁੱਲ ਗਿਆ ਸੀ।
Oh, that's amazing change. And if I can ask Simran, ਜਿੱਦਾਂ ਕਿ ਤ੍ਰਿਸ਼ਨਾ ਨੇ ਦੱਸਿਆ ਕਿ ਥਰਡ ਜਨਰੇਸ਼ਨ ਜਿਹੜੀ ਆ ਸਿੱਖ ਸੰਜੋਗ ਦੇ ਨਾਲ ਹੁਣ ਐਸੋਸੀਏਟ ਹੋਣ ਜਾ ਰਹੀ ਹੈ, ਸੋ ਸਿਮਰਨ, how do you feel to be a part of something so significant, and how do you think that it was important to address the issues of Sikh women, and now do you feel proud to joining up the first and the second generation in this kind of movement? It's amazing, to be honest, because my mum's came to as a kid, and my grands always came to all the ladies groups. Yeah. And you've seen it, they've been a lot happier, they're getting out, they're doing things, and to be a part of it. And already I only started not long ago, and there's so much we've done, there's so much that we're planning to do as well, and it's just amazing. Like, it just feels so good that you're doing something towards a good cause. Yeah. When you were a kid, did you realize that starting an organization in a place where you are a minority community, that mom and grandmother, they're part of something which is very important and very significant. As a kid, now that you have grown up, of course you realize its importance and realize that how you're part of something which is important going on here. But as a kid, did you realize that mom and grandmother are involved with such an important task? I mean, I think at a younger age I didn't, but now I think I realise how big it actually was. Yeah. And is, and I think that the fact that we're still going for it is amazing. Like, it's great. Yes. And do you see your own children, your own daughters being a part of it in the future now? Sorry, what was that? Do you see your own daughters in the future being a part of Sikh Sanjog now? Absolutely. Of course. I've got to carry on the generations, don't I? Right. So now that we're talking about your own daughters, is there any other activity that you conduct also for small children, for small girls, from a Sikh background, maybe related to Sikhi or other cultural things that you involve in? So are there any activities done for the children as well? So we do have our kids group, and in that we do different activities and we go different places. In the past we've done like sewing classes, Punjabi classes as well, and there's so many more things that we've still got to do as well with the kids. Yeah. So there's new things that we're trying to think of as well for them to do. Yeah. And Trishna, do you think that it's important to, engage all the age groups and have different kind of activities for like the older generation, then for the young ones from the 20s to 30s, and then for the teenagers and small girls as well? Do you think that you need to innovate and always create space and avenues for different age groups so that you can give opportunity to everyone to gather and be a part of Sikh Sanjog? So our ethos has been, from when we started, our age range is from 5 to 95. Okay. Okay, so our junior group, ਜਦੋਂ ਅਸੀਂ ਸ਼ੁਰੂ ਕੀਤਾ ਸੀ, ਮੇਰੇ ਬੱਚੇ ਵੀ ਪ੍ਰਾਮ ਦੇ ਵਿੱਚ ਸਨ, ਇਹ ਭਰਜਾਈ ਦੇ ਵੀ ਬੱਚੇ ਪ੍ਰਾਮ ਦੇ ਵਿੱਚ ਸਨ, ਇਹਨਾਂ ਦੇ ਵੀ ਬੱਚੇ ਪ੍ਰਾਮ ਦੇ ਵਿੱਚ, ਇਹਨਾਂ ਦੇ ਵੀ ਸਾਰੇ ਅਸੀਂ ਪ੍ਰਾਮਾਂ ਲੈ ਕੇ ਬੱਚੇ ਆਉਂਦੇ ਹੁੰਦੇ ਸਨ, ਰਾਈਟ? ਤੇ ਹੁਣ ਉਹ ਜਿਹੜੇ ਬੱਚੇ ਨੇ ਉਹ ਵਿਆਹੇ ਗਏ ਨੇ, ਉਹਨਾਂ ਦੇ ਬੱਚੇ ਹੁਣ ਗਰੁੱਪਾਂ ਤੇ ਆਉਂਦੇ ਨੇ. So a few weeks ago there was a program ਅਸੀਂ ਕੀਤਾ ਸੀ ਇੱਥੇ, ਤੇ ਸਾਰੇ ਛੋਟੇ ਛੋਟੇ ਬੱਚੇ ਇਕੱਠੇ ਹੋਏ ਸਨ. ਤੇ ਜਦੋਂ ਮੈਂ ਆਪਣੇ ਆਫਿਸ ਚੋਂ ਬਾਹਰ ਨਿਕਲੀ ਤਾਂ ਉਹਨਾਂ ਦੀ ਸਾਰਿਆਂ ਦੀ ਸ਼ਕਲਾਂ ਵੇਖਣ, ਮੈਂ ਕਿਹਾ ਮਤਲਬ ਤੇ ਡਬਲ ਆਫ their parents, ਕਿਸੇ ਦਾ ਪਿਓ ਆਉਂਦਾ ਸੀ, ਕਿਸੇ ਦੀ ਮਾਂ ਆਉਂਦੀ ਸੀ. Definitely. So it's just amazing. And ਤੁਸੀਂ ਸਿੱਖੀ ਬਾਰੇ ਕੀਤਾ ਹੈਗਾ ਵੀ, although we can't promote religion in that way, but the culture and the religion is linked. So ਜੋ ਕੁਝ ਵੀ ਅਸੀਂ ਕਰਨੇ ਹੈਗੇ ਆ, ਸਾਨੂੰ ਪਤਾ ਵੀ ਪਰ ਸਾਡੇ ਜਿਵੇਂ ਆਪਣੀ ਜਿਹੜੀ ਸਿੱਖੀ ਆਪਣਾ ਕਲਚਰ ਹੈ, ਉਹ ਬੱਚਿਆਂ ਨੂੰ ਅਸੀਂ ਨਾਲੋਂ ਨਾਲ ਐਸੇ ਥੀਮਸ ਦੇ ਨਾਲ ਸਮਝਾਉਂਦੇ ਜਾਂਦੇ ਹਾਂ. ਜਦੋਂ ਸਾਡੇ ਕੋਈ ਵਿਸਾਖੀ ਹੋਵੇ, ਦੀਵਾਲੀ ਹੋਵੇ, ਏਦਾਂ ਅਸੀਂ ਹੁਣ ਬੱਚਿਆਂ ਨੂੰ ਪ੍ਰੋਗਰਾਮ ਬਣਾ ਕੇ ਉਹਦੇ ਵਿੱਚ ਵੀ ਉਹਨਾਂ ਨੂੰ ਸਮਝਾਉਂਦੇ ਹਾਂ, ਜਿਵੇਂ ਕਿ ਤੇ ਐਂਡ ਮੋਸਟਲੀ ਬਾਹਰ ਵੀ ਗੋਰਿਆਂ ਨੂੰ ਜਿਵੇਂ ਅਸੀਂ ਕਲਚਰਲ ਅਵੇਅਰਨੈਸ ਕਰਨੇ ਆ, ਤੇ ਉਹਨਾਂ ਨੂੰ ਅਸੀਂ ਦੱਸਨੇ ਹੈਗੇ ਪਰ ਸਾਡੀ ਸਿੱਖੀ ਕਿੱਦਾਂ ਸ਼ੁਰੂ ਹੋਈ, ਸਾਡੇ ਵਾਸਤੇ ਕਿੰਨੀ ਇੰਪੋਰਟੈਂਟ ਹੈਗੀ ਹੈ. ਤੇ ਹੁਣ ਤੁਸੀਂ ਇਹ ਜਾਣੋ 30 ਸਾਲਾਂ ਦੇ ਵਿੱਚ ਅਸੀਂ ਇੰਨੇ ਲੋਕਾਂ ਨੂੰ ਸਿੱਖੀ ਬਾਰੇ ਸਮਝਾਇਆ ਹੈਗਾ ਤੇ ਦੱਸਿਆ ਹੈਗਾ ਵੇ. ਸੋ ਇਸ ਸਾਲ ਨਾ ਸ਼ੁਰੂ ਦੇ ਵਿੱਚ January 2019 Buckingham Palace contacted us. And we were invited to Buckingham Palace to deliver Sikh cultural awareness to the staff of the Queen's Gallery at Buckingham Palace. That's great. That's an amazing achievement. In August, this whole group, actually there was Yes, I think everybody watching this program. Buckingham Palace, we had a private tour
of Buckingham Palace. Wow, that's amazing. Everybody, I was saying, like, everybody watching this program, they must be feeling so proud that a group of women went out to represent Sikhi at Buckingham Palace. You know, as you see, as you know, always a group of men, the Jathe, you know, they always go and talk about Sikhi. But then here we have something very a thing to be proud of, that a group of women from Scotland had gone to represent Sikhs at Buckingham Palace. It to zyada baddi gal ki ho sakdi hai that you know, that's the level that Sikh Sanjog has achieved today. Okay, inna apni jehdi strength hai ਉਹਨਾਂ ਨੇ ਨੰਬਰਸ ਦੇ ਵਿੱਚ ਬਣਾਈ ਤੇ ਸਿੱਖੀ ਨੂੰ ਜਿਹੜਾ ਆ ਹਮੇਸ਼ਾ ਆਪਣੇ ਰਿਪਰੈਜ਼ੈਂਟ ਕੀਤਾ ਆ ਫਾਊਂਡਿੰਗ ਇੱਕ ਚੀਜ਼ ਕਹਿੰਦੇ ਆ ਨਾ ਦੈਟਸ ਅ ਬ੍ਰੇਕ ਦੈਟ ਤੁਸੀਂ ਸਿੱਖੀ ਨੂੰ ਰੱਖ ਕੇ ਉੱਤੇ ਤੁਸੀਂ ਜਿੰਨੀ ਵੀ ਐਕਟੀਵਿਟੀਜ਼ ਕਰਦੇ ਆ ਤੇ ਮੈਂ ਗੱਲ ਕਰਨਾ ਚਾਹੂੰਗੀ ਦੂਸਰੇ ਮੈਂਬਰਸ ਦੇ ਨਾਲ ਵੀ ਜਿਹੜੇ ਇੱਥੇ ਬੈਠੇ ਹੈਗੇ ਆ ਆਪਣੇ ਐਕਸਪੀਰੀਅੰਸ ਜਿਹੜੇ ਆ ਤੁਸੀਂ ਦੱਸੋ ਤੁਸੀਂ ਕਦੋਂ ਇੰਗਲੈਂਡ ਦੇ ਵਿੱਚ ਆਏ ਦੈਨ ਹਾਊ Sikh Sanjog ਤੁਸੀਂ ਜਿਹੜੀ ਆਰਗੇਨਾਈਜੇਸ਼ਨ ਹੈ ਉਹਨੂੰ ਤੁਸੀਂ ਆਪਣਾ ਇੱਕ ਸਪੋਰਟ ਪਾਇਆ when you were feeling isolated and lonely in a foreign land ਤੇ Sikh Sanjog ਕਿੱਦਾਂ ਤੁਹਾਡੇ ਵਾਸਤੇ ਇੱਕ ਸਪੋਰਟ ਬਣ ਕੇ ਆਇਆ ਹਾਂਜੀ ਕੌਣ ਪਹਿਲਾਂ ਗੱਲ ਕਰਨਾ ਚਾਹੇਗਾ ਇਹ ਇੰਡੀਆ ਤੋਂ ਆਏ ਸੀਗੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਮੈਂ ਇੰਡੀਆ ਤੋਂ ਆਈ ਸੀ 1989 ਚ ਹਾਂਜੀ ਤੇ ਮਤਲਬ ਸ਼ਾਦੀ ਤੋਂ ਬਾਅਦ ਤੇ ਫਿਰ ਭੈਣ ਤ੍ਰਿਸ਼ਨਾ ਜੀ ਨੇ ਮੈਨੂੰ ਥੋੜੇ ਸਾਲਾਂ ਬਾਅਦ ਦੱਸਿਆ ਵੀ ਤੁਸੀਂ ਕੁਝ ਸਿੱਖੋ ਮਤਲਬ ਇੰਗਲਿਸ਼ ਸਿੱਖੋ ਮੈਨੂੰ ਇੱਕਦਮ ਇੰਗਲਿਸ਼ ਨਹੀਂ ਸੀ ਆਉਂਦੀ ਇਹਨਾਂ ਕੋਲੋਂ ਇਹਨਾਂ ਦਾ ਧੰਨਵਾਦ ਹੈ ਵੀ ਜਿਹੜਾ ਇਹਨਾਂ ਨੇ ਸਟਾਰਟ ਕੀਤਾ ਇਹਨਾਂ ਕੋਲੋਂ ਫਿਰ ਮੈਂ ਕੰਪਿਊਟਰ ਕਲਾਸਿਸ ਵੀ ਸਿੱਖੀਆਂ ਇੰਗਲਿਸ਼ ਵੀ ਸਿੱਖੀ ਤੇ ਮਤਲਬ ਜਿੱਦਾਂ ਡਰਾਈਵਿੰਗ ਵੀ ਪਾਸ ਕਰ ਲਈ ਹੁਣ ਆਮ ਰੀਲੀ ਪ੍ਰਾਊਡ ਦਾ ਇੰਨਾ ਮੈਨੂੰ ਕੌਨਫੀਡੈਂਸ ਬਿਲਡ ਹੋਇਆ ਇਹਨਾਂ ਕਰਕੇ ਵੀ ਮਤਲਬ ਸਿੱਖ ਸੰਯੋਗ ਸਾਡੇ ਵਾਸਤੇ ਬਹੁਤ ਹੀ ਵੱਡੀ ਚੀਜ਼ ਹੈ ਵੀ ਜਿਹੜਾ ਅਸੀਂ ਸਟੈਪ ਲੈ ਰਹੇ ਹਾਂ ਮੇਰੇ ਬੱਚੇ ਵੀ ਜਦੋਂ ਛੋਟੇ ਸਨ ਗਰਲਸ ਗਰੁੱਪ ਚ ਜਾਂਦੇ ਸੀ ਕਿਸੇ ਬੱਚੇ ਥੋੜੇ ਕਿਤੇ ਸਕੂਲ ਤੋਂ ਬਾਅਦ ਕਿਤੇ ਜਾਂਦੇ ਨਹੀਂ ਸੀ ਤੇ ਇਹਨਾਂ ਨੇ ਗਰੁੱਪ ਸ਼ੁਰੂ ਕੀਤਾ ਸੀ ਵੀ ਜਿੱਦਾਂ ਮੁੰਡਿਆਂ ਦਾ ਵੱਖਰਾ ਕੁੜੀਆਂ ਦਾ ਵੱਖਰਾ ਫਿਰ ਉਹਨਾਂ ਨੂੰ ਕੁਕਿੰਗ ਵਗੈਰਾ ਸੋਇੰਗ ਸਿਖਾਉਂਦੇ ਸੀ ਅੱਜ ਜੋ ਮੇਰੇ ਜਿਹੜੇ ਬੱਚੇ ਨੇ ਉਹਨਾਂ ਦੇ ਛੋਟੇ ਛੋਟੇ ਅੱਗੋਂ ਬੱਚੇ ਨੇ ਤੇ ਉਹ ਵੀ ਬਹੁਤ ਪ੍ਰਾਊਡ ਫੀਲ ਕਰਦੇ ਨੇ ਵੀ ਮਤਲਬ ਸਿੱਖ ਸੰਯੋਗ ਵਾਸਤੇ ਤੇ ਮੈਂ ਵੀ ਬਹੁਤ ਪ੍ਰਾਊਡ ਆ That's amazing story. Thank you very much. ਤੁਸੀਂ ਆਪਣਾ experience ਜਿਹੜਾ ਹੈ ਸਾਡੇ ਵਾਸਤੇ share ਕੀਤਾ. Trishna, when you listen to such stories, does it you know make you feel happy and a proud mama of an organization that you know gave birth to this baby in 1989 and it has grown so much ਕਿ ਉਹਨਾਂ ਦੇ ਵੀ ਅੱਗੇ ਜਿਹੜੇ ਬੱਚੇ ਆ you know appreciate ਕਰਦੇ ਆ. How does appreciation feel? It feels amazing because when I look back just ਜਿਵੇਂ ਸਾਡੀ ਜਿਵੇਂ ਕਮਿਊਨਿਟੀ ਹੈਗੀ ਸੀ ਬੀਬੀਆਂ ਵਾਸਤੇ ਕੁਝ ਹਮੇਸ਼ਾ ਬੰਦੇ ਵਾਲੀ ਜਿੱਦਾਂ ਤੁਸੀਂ ਕਿਹਾ ਪਰ ਰਾਗੀ ਜਥੇ ਨੇ ਬੰਦਿਆਂ ਦੀ ਗਰੁੱਪਾਂ ਜਾਂਦੀਆਂ ਹੈਗੀਆਂ ਨੇ ਤੇ ਮੇਰੇ ਵਾਸਤੇ ਪਰ ਜਿਹੜੀਆਂ ਘਰ ਬੈਠੀਆਂ ਹੋਈਆਂ ਨੇ ਉਹਨਾਂ ਦੀ ਹਿੰਮਤ ਦੇ ਨਾਲ ਹੀ ਬੰਦੇ ਜਾਂਦੇ ਸਨ ਪਰ ਕੋਈ ਐਕਨੋਲਜ ਨਹੀਂ ਸੀ ਕਰਦਾ ਹੈਗਾ ਪਰ ਸਾਡੀ ਜਿਹੜੇ ਸਾਡੇ ਘਰ ਤੇ ਜਿਹੜੀ ਪਤਨੀ ਹੈ ਜਾਂ ਵਾਈਫ ਹੈਗੀ ਹੈ ਪੜ੍ਹੀ ਲਿਖੀ ਹੈਗੀ ਜਾਂ ਨਹੀਂ ਪੜ੍ਹੀ ਲਿਖੀ ਹੋਈ ਜਾਂ ਉਹਨਾਂ ਨੂੰ ਅਸੀਂ ਅੱਗੇ ਕਰੀਏ ਜਿਵੇਂ ਕਿ ਹੁਣ ਗੁਰੂ ਨਾਨਕ ਨੇ ਸਾਨੂੰ ਪੂਰਾ ਬਰਾਬਰੀ ਦਾ ਹੱਕ ਦਿੱਤਾ ਹੈ ਤੁਸੀਂ ਸਮਝ ਲਓ ਅਸੀਂ ਸਿੱਖ ਸੰਯੋਗ ਦੀ ਨੀਂਹ ਜਿਹੜੀ ਹੈ ਨਾ ਮੈਂ ਉੱਥੋਂ ਹੀ ਸ਼ੁਰੂ ਕੀਤੀ ਸੀਗੀ ਜਦੋਂ ਮੈਂ ਬਾਣੀ ਪੜ੍ਹਨੀ ਸ਼ੁਰੂ ਕੀਤੀ ਨਾ ਤਾਂ ਉਹਦੇ ਵਿੱਚ ਜਦੋਂ ਮੈਂ ਦੇਖਣਾ ਮੈਂ ਇਹ ਲਿਖਿਆ ਹੈ ਇਹ ਤੇ ਸਾਡੇ ਗੁਰੂ ਨੇ ਸਾਨੂੰ ਸ਼ੁਰੂ ਤੋਂ ਹੱਕ ਦਿੱਤਾ ਹੈਗਾ ਅਸੀਂ ਚੁੱਪ ਕਰਕੇ ਬੈਠ ਰਹੇ ਹਾਂ ਤੇ ਬੋਲਦੇ ਨਹੀਂ ਕੁਝ ਕਰਨਾ ਨਹੀਂ ਕੁਝ ਕਹਿਣਾ ਨਹੀਂ ਹੈਗਾ ਤੇ ਸਾਰਿਆਂ ਨੂੰ ਇਹੋ ਜਿਹੀ ਸ਼ੱਕ ਭਰਮ ਹੈਗਾ ਸੀ ਨਾ ਪਰ ਹਾਂ ਗੋਰਿਆਂ ਹੁਣ ਤਾਂ ਬਣ ਜਾਣਗੇ ਜਦੋਂ ਅਸੀਂ ਪਹਿਲਾਂ ਸ਼ੁਰੂ ਕੀਤਾ ਸੀ ਸਿੱਖ ਸੰਯੋਗ ਇਹ ਭਰਜਾਈ ਜੀ ਦੇ ਨਾਲ ਸੀ ਰਾਣੀ ਕੌਰ ਤੇ 2-3 ਜਣੀਆਂ ਹੋਰ ਸਨ ਪਰ ਉਹ ਅੱਜ ਆਈਆਂ ਨਹੀਂ ਹੈਗੀਆਂ ਇੱਕ ਜਗਦੀਸ਼ ਕੌਰ ਸੀ ਇੱਕ ਕੁਲਵਿੰਦਰ ਕੌਰ ਸੀ ਤੇ ਇੱਕ ਆਸ਼ਾ ਕੌਰ ਸੀ ਇਹਨਾਂ ਤਾਂ ਅਸੀਂ 5 ਜਣੀਆਂ ਸਾਂ ਤੇ ਅਸੀਂ ਜਿਵੇਂ ਜਦੋਂ ਸ਼ੁਰੂ ਕੀਤਾ ਤੇ ਸਾਰੇ ਜਿਵੇਂ ਹੁਣ ਤੁਹਾਨੂੰ ਪਤਾ ਹੀ ਸਾਡੇ ਲੋਕਾਂ ਦੇ ਉਹਨਾਂ ਨੇ ਗੱਲਾਂ ਹੀ ਕਰਨੀਆਂ ਹੈਗੀਆਂ ਨੇ ਨਾ ਇਹ ਕੀ ਖੋਲ ਬੈਠੇ ਨੇ ਨਵਾਂ ਚਰਚ ਕੰਮ ਖੋਲਣ ਲੱਗੀਆਂ ਨੇ ਗੋਰੇ ਬਣ ਜਾਣਗੇ ਗੋਰੀਆਂ ਬਣ ਜਾਣਗੀਆਂ ਪਰ ਸਾਨੂੰ ਇਹ ਨਾ ਨਹੀਂ ਸੀ ਹੈਗਾ ਅਸੀਂ ਸਿਰਫ ਚਾਹੁੰਦੇ ਸੀ ਪਰ ਸਾਨੂੰ ਵੀ ਜਿਵੇਂ ਦੂਜੇ ਕੌਮਾਂ ਦੇ ਲੋਕ ਜਨਾਨੀਆਂ ਬੰਦੇ ਅੱਗੇ ਹੁੰਦੇ ਸਨ ਬੋਲਦੇ ਸਨ ਤੇ ਅਸੀਂ ਅੰਦਰ ਹੀ ਤੇ ਇਹਨਾਂ ਦੇ ਵਿੱਚ ਇੰਨੇ ਗੁਣ ਹੈਗੇ ਸਾਡੀ ਬੀਬੀਆਂ ਦੇ ਵਿੱਚ ਤੇ ਉਹ ਉਹਨਾਂ ਦੇ ਗੁਣ ਸਾਰੇ ਉਹਨਾਂ ਦੇ ਦੱਬੇ ਹੀ ਹੋਏ ਸਨ ਸੋ ਮੇਰੇ ਵਾਸਤੇ ਹੈਗਾ ਸੀ ਪਰ ਜਿਹੜੇ ਇਹਨਾਂ ਦੇ ਗੁਣ ਨੇ ਵੀ ਬਾਹਰ ਕੱਢ ਕੇ ਲੋਕੀ ਕਿਉਂ ਸਾਨੂੰ ਦੇਖਦੇ ਹੈਗੇ ਨੇ ਜਿਵੇਂ ਕਿ ਇਹ ਕਿੱਥੋਂ ਆ ਗਏ ਨੇ ਪੇਂਡੂ ਲੋਕ ਨੇ ਇਹਨਾਂ ਨੂੰ ਕੁਝ ਆਉਂਦਾ ਨਹੀਂ ਹੈਗਾ ਜੀ ਦੈਟਸ ਟਰੂ ਬਿਲਕੁਲ ਸੋ and with them over the 30 years ਇੰਡੀਆ ਜਿਵੇਂ ਬੀਬੀਆਂ ਇੱਥੇ ਆਈਆਂ ਤੇ and they've learned so much and gained so much better and in Edinburgh there was no Sikh youth workers ਤੇ ਸਾਡੇ ਰਾਹੀਂ ਜਿਵੇਂ ਉਹਨਾਂ ਨੇ ਆ ਕੇ ਜੁਆਇਨ ਕਰਕੇ ਤੇ ਮੇਬੀ ਅਸੀਂ 50 ਬੀਬੀ ਵੀ ਤੇ ਬੱਚੇ ਵੀ ਕੋਈ ਵੀ ਉਹਨਾਂ ਨੂੰ ਸਿੱਖ ਯੂਥ ਵਰਕਰ ਬਣਾਏ ਐਂਡ ਕਿਸੇ ਡਿਵੈਲਪਮੈਂਟ ਵਰਕਰ ਵੀ ਨਹੀਂ ਸਨ ਤੇ ਇਹ ਜਸਬੀਰ ਕੌਰ ਜਿਹੜੀ ਹੈ ਇਹ ਤੱਕ ਖਾਮਰਾ ਨੂੰ
ਰਾਈਟ ਸੇ ਇਹ ਸਾਡੇ ਜਦੋਂ ਸ਼ੁਰੂ ਕੀਤਾ ਸੀ ਕਮਿਊਨਿਟੀ ਦਾ ਮਤਲਬ ਸਾਨੂੰ ਪਤਾ ਨਹੀਂ ਸੀ ਇਹ ਨਾ ਕੀ ਹੈਗੇ ਨੇ ਟੂ ਬੀ ਓਨੈਸਟ ਵਿਦ ਯੂ ਅਸੀਂ ਜਿਸ ਕਿਹਾ ਸੀ ਅਸੀਂ ਸ਼ੁਰੂ ਕਰਨਾ ਹੈ ਕੁਝ ਆਪਣੇ ਵਾਸਤੇ ਤੇ ਫਿਰ ਬਾਅਦ ਦੇ ਵਿੱਚ ਮੈਨੂੰ ਗੌਰ ਨਾਲ ਕਿਹਾ ਪਰ ਤੂੰ ਕਮਿਊਨਿਟੀ ਵਾਸਤੇ ਜਿਹੜੀ ਪ੍ਰੋਗਰੈਸ ਹੈ ਸਿੱਖ ਸੰਜੋਗ ਦੀ now it's a registered charity in the charities commission then you have you know ਤੁਸੀਂ ਇਹਨੂੰ formalize ਕਰਤਾ ਹੁਣ and that's a big step ਤੁਸੀਂ future ਕਿੱਦਾਂ ਦੇਖਦੇ ਹੋ you know like the future generation has to take the reins of Sikh Sanjog and ਇਹਨੂੰ forward ਲੈ ਕੇ ਜਾਣਾ ਤੁਹਾਡਾ future ਤੁਸੀਂ ਕਿੱਦਾਂ ਅੱਜ ਤੋਂ 10 ਸਾਲ ਬਾਅਦ where do you see Sikh Sanjog Well, I see Sikh Sanjog right now ਇਹ ਪਿਛਲੇ 5 ਸਾਲਾਂ ਦੇ ਵਿੱਚ ਜਿਹੜੀ ਸਕਾਟਿਸ਼ ਗਵਰਨਮੈਂਟ ਹੈਗੀ ਹੈ ਉਹਨਾਂ ਨੂੰ ਵੀ ਸਾਡਾ ਪਤਾ ਲੱਗ ਗਿਆ ਵੀ ਪਰ ਇਹ ਕੀ ਕਰਦੇ ਨੇ ਕਿਤਨਾ ਕੋ ਆਪਣੀ ਬੀਬੀਆਂ ਨੂੰ ਐਮਪਾਵਰ ਕਰਦੇ ਨੇ ਇੰਸਪਾਇਰ ਕਰਦੇ ਨੇ ਸਕਾਟਿਸ਼ ਪਾਰਲੀਮੈਂਟ ਦੇ ਵਿੱਚ ਸਾਡੇ ਇੰਨੇ ਇਵੈਂਟ ਹੋਏ ਨੇ ਪਿਛਲੇ 5 ਸਾਲਾਂ ਦੇ ਵਿੱਚ ਹਨਾ ਜਿਹੜੇ ਸਾਡੇ ਐਮਐਸਪੀ ਹੈਗੇ ਨੇ ਉਹ ਇੰਨਾ ਜਿਵੇਂ ਸਾਡੇ ਤੇ ਮਾਣ ਕਰਦੇ ਹੈਗੇ ਨੇ ਪਰ ਤੁਹਾਡੀ ਇੰਨੀ ਵਧੀਆ ਆਰਗੇਨਾਈਜੇਸ਼ਨ ਹੈਗੀ ਹੈ ਤੇ ਜਦੋਂ ਵੀ ਕੋਈ ਵੱਡਾ ਇਵੈਂਟ ਹੁੰਦਾ ਵੇ ਜਦੋਂ ਅਸੀਂ ਸਕਾਟਿਸ਼ ਪਾਰਲੀਮੈਂਟ ਤੇ ਜਾਂਦੇ ਹੈਗੇ ਉਹ ਹਾਂਜੀ ਬੋਲਦੇ ਨੇ ਸਾਡੇ ਨਾਲ ਜਿਵੇਂ ਇਹ ਤੁਸੀਂ ਐਵਰੀਡੇ ਆਉਂਦੇ ਹੈਗੇ ਹਾਂਜੀ so to go to the parliament like that so ਜਦੋਂ ਮੈਂ ਕਿਹਾ ਸੀ ਨਾ ਤੁਹਾਨੂੰ ਸ਼ੁਰੂ ਤੋਂ ਕਿ ਅਸੀਂ ਬਕਿੰਗਹਾਮ ਪੈਲੇਸ ਗਏ ਸਾਂ ਤੇ ਹੁਣ ਨਵੰਬਰ ਦੀ 1 ਤਰੀਕ ਨੂੰ ਅਸੀਂ ਇੱਥੇ ਕੁਈਨ ਹਾਲੀਵੁੱਡ ਪੈਲੇਸ ਵੀ ਗਏ ਉੱਥੇ ਵੀ ਉਹਨਾਂ ਨੂੰ ਕਲਚਰਲ ਅਵੇਅਰਨੈਸ ਦੇ ਕੇ ਆਏ ਹੈਗੇ ਆ ਤੇ ਇਹ ਜਸਵੀਰ ਵੀ ਗਈ ਸੀ ਨਾਲ ਸਿਮਰਨ ਵੀ ਗਈ ਸੀ ਨਾਲ ਸੋ ਜਿਹੜਾ ਸਾਡਾ ਜਿਵੇਂ ਸਮਝ ਲਓ ਫਿਊਚਰ ਵਿਜ਼ਨ ਹੈਗਾ ਵੇ that we should be acknowledged by the Scottish Parliament as the voice of the Sikh women in Scotland and to take that forward is people like Simran and then there was other younger people on board ਜਿਹੜੇ ਅੱਜ ਆਏ ਨਹੀਂ ਹੈਗੇ ਪਰ ਹੁਣ ਇਹਨਾਂ ਦੀ ਪੜ੍ਹਾਈ ਲਿਖਾਈ ਵੱਖਰੀ ਹੈਗੀ ਹੈ ਸਾਡੇ ਪਹਿਲਾਂ ਸ਼ੁਰੂ ਤੋਂ ਜਦੋਂ ਅਸੀਂ ਸ਼ੁਰੂ ਕੀਤਾ ਸੀ ਪੜ੍ਹੇ ਲਿਖੇ ਹੈਗੇ ਸਭ ਪਰ ਜਿਵੇਂ ਇੰਨਾ ਨਹੀਂ ਸੀ ਹੈਗੇ but then over the years it's developed and everybody's moved forward and ਕਈਆਂ ਨੇ ਕੋਰਸ ਕੀਤੇ SVQ level 3 ਸਾਡੇ ਰਾਈ ਕੀਤੇ ਹੈਗੇ ਨਾ ਤੇ ਉਹਨਾਂ ਨੇ ਸਕੂਲ ਛੱਡ ਕੇ ਬੱਚਿਆਂ ਨੇ ਤਾਂ ਮੇਰੀ ਬੱਚੀ ਗਿਆ ਹਾਂ ਇਹ ਭੈਣ ਜੀ ਬੋਲਣ ਲੱਗੇ ਨੇ ਰਾਜਕੌਰ ਬਿਲਕੁਲ ਤੇ ਰਾਈਟ ਅੱਜ ਦੀ ਡੇਟ ਦੇ ਵਿੱਚ ਤੁਸੀਂ ਕਿੰਨੇ ਮੈਂਬਰਸ ਹੈਗੇ ਆ ਆਫ Sikh Sanjog ਇਹ ਜਿਹੜੀ ਇੱਕ ਗਰੁੱਪ ਹੈਗੀ ਨਾ ਸਾਡੀ ਜਿਹੜੀਆਂ ਬੀਬੀਆਂ ਬੈਠੀਆਂ ਹੋਈਆਂ ਨੇ ਇਹਦੇ ਵਿੱਚ ਸਾਨੂੰ ਲੋਕ 25 ਕੋ ਹੈਗੀਆਂ ਨੇ ਤੇ ਜੇ ਜਦੋਂ ਅਸੀਂ ਕੋਈ ਵੱਡਾ ਪ੍ਰੋਗਰਾਮ ਕਰੀਏ 100-150 ਇਕੱਠੇ ਹੋ ਜਾਂਦੇ ਹੈਗੇ ਨੇ ਸੋ ਯੂ ਨੋ ਜਿਵੇਂ ਖੋਰ ਗਰੁੱਪ ਹੁੰਦਾ ਹੈਗਾ ਵੇ ਜਿਹੜੇ ਹਮੇਸ਼ਾ ਹੁੰਦੇ ਹੈਗੇ ਨੇ ਇਹ ਗਰੁੱਪ ਦੇ ਵਿੱਚ 25 ਹੈਗੇ ਆ ਬੱਚਿਆਂ ਦੀ ਗਰੁੱਪ ਵਿੱਚ ਵੀ 25-30 ਬੱਚੇ ਹੋ ਜਾਂਦੇ ਆ ਫਿਰ ਜਿਹੜੇ ਅਸੀਂ ਸਰਵਿਸਿਜ਼ ਪ੍ਰੋਵਾਈਡ ਕਰਨੇ ਹੈਗੇ ਆ ਉਹਦੇ ਵਿੱਚ ਓਵਰ ਦੀ ਈਅਰ 500 ਸਾਡੇ ਜਿਵੇਂ ਕੰਟੈਕਟਸ ਹੁੰਦੇ ਹੈਗੇ ਆ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ ਜਾਂ ਫੈਮਿਲੀ ਇਸ਼ੂ ਹੋਵੇ ਜਾਂ ਹੈਲਥ ਇਸ਼ੂ ਹੋਵੇ ਉਹਦੇ ਵਿੱਚ ਅਸੀਂ ਹਮੇਸ਼ਾ ਓਵਰ ਦੀ ਈਅਰ 500 ਬੰਦੇ ਦੇ ਨਾਲ ਸਮਝ ਲਓ ਸਾਡੀ ਮੁਲਾਕਾਤ ਜਿਵੇਂ ਹੁੰਦੀ ਰਹਿੰਦੀ ਕੋਈ ਆਉਂਦਾ ਜਾਂਦਾ how do you assign duties and roles you know like we're doing for children now this is your project this is a new activity how do you recognize who will do what well we have staff paid staff so we've got a youth community development manager and we have the office manager and then I oversee all of that so each team the community development team the youth team they each have their staff members underneath them as well so we have staff members doing outreach work we have people doing youth work then we have a team of youth workers who will you know come in and work on a sessional basis with the youth work manager and we create programs and we run them and we've won many awards it's a you know ਇਹਨਾਂ ਨੂੰ volunteer of the year award ਮਿਲਿਆ ਸੀ I would like to speak to some more of you ਕਿ ਤੁਹਾਡਾ ਤੁਸੀਂ ਕਿੱਦਾਂ ਪਹਿਲਾਂ ਇੰਗਲੈਂਡ ਵਿੱਚ ਆਏ how did your journey start and then ਤੁਹਾਡਾ ਕਿੱਦਾਂ ਐਕਸਪੀਰੀਅੰਸ ਰਿਹਾ ਹੈਗਾ ਆ Sikh Sanjog ਦੇ ਨਾਲ so yes I would like to speak to some more of you ਇਹ ਬੈਂਜੀ ਬੋਲਣਗੇ ਰਾਣੀ ਬੈਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਫਾਊਂਡਰ ਮੈਂਬਰ ਹਾਂ I was only 29 ਹੋ ਗਈ 29 ਸੀ ਜਦੋਂ ਅਸੀਂ ਸਟਾਰਟ ਕੀਤਾ Sikh Sanjog ਅਸੀਂ ਗਏ ਸੀ ਇੱਥੇ ਤੇ ਮੈਂ ਲੀਡਸ ਆਈ 8 ਸਾਲਾਂ ਦੀ ਇੱਧਰ ਆਈ ਸਾਂ ਇੱਥੇ ਇੰਗਲੈਂਡ ਆਈ ਸੀ ਓਕੇ ਹਾਂਜੀ ਤੇ ਫਿਰ ਅਸੀਂ ਸਟਾਰਟ ਅਸੀਂ ਕੀਤਾ Sikh Sanjog ਬਹੁਤ ਜਿਹੜਾ ਅਸੀਂ used to meet each other go you know places and then we couldn't go swimming or anywhere like that ਅਸੀਂ ਕਹਿੰਦੇ ਸੀ ਪਰ ਅਸੀਂ ਸਟਾਰਟ ਕਰੀਏ ਪਰ ਅਸੀਂ ਜਨਾਨੀਆਂ ਜਿੱਥੇ ਅਸੀਂ ਜਾਈਏ ਕਰੀਏ ਬੀਬੀਆਂ ਸਾਰੀਆਂ ਰਲ ਕੇ ਤੇ ਫਿਰ ਅਸੀਂ ਏਦਾਂ ਜਿਹੜਾ ਗਏ ਸੀ ਤੇ 500 ਉੱਤੇ ਪੈਸੇ ਪੂਸੇ ਅਸੀਂ ਉਹਨਾਂ ਕਿਹਾ ਸਾਡਾ ਸਟਾਰਟ ਅਸੀਂ ਕਰਨਾ ਸਾਨੂੰ ਜਿਹੜਾ ਸਾਡੀ ਗੱਲ ਸੁਣੋ ਹੈਲਪ ਕੀਤੀ ਸਾਡੀ ਫਿਰ ਅਸੀਂ ਸਟਾਰਟ ਕੀਤਾ ਅਸੀਂ
ਤੇ ਹੁਣ ਸਾਰਾ ਕੁਝ ਇੱਥੇ ਅਸੀਂ ਆਉਂਦੇ ਹਾਂ, ਉਦੋਂ ਦੇ ਆਉਂਦੇ ਪਏ 30 ਸਾਲ ਹੋ ਗਏ ਨੇ ਤੇ ਅਸੀਂ ਕਹਿੰਦੇ ਹੁਣ ਸਾਡੇ ਨੂੰਹਾਂ ਧੀਆਂ ਵੀ ਉਹ ਵੀ ਆਉਂਦੀਆਂ ਹੁਣ, ਤੇ ਬੱਚੇ ਉਦੋਂ ਛੋਟੇ ਛੋਟੇ ਜਦੋਂ ਸਟਾਰਟ ਕੀਤਾ ਸੀ। ਹਾਂਜੀ ਹਾਂਜੀ। ਤੇ ਸਰਵਿਸਿਜ਼ ਦੀ ਮੈਂ ਗੱਲ ਕਰਾਂ, ਸਿੱਖ ਸੰਜੋਗ ਕਿਹੜੇ ਸਰਵਿਸਿਜ਼ ਹੈ ਜਿਹੜੇ ਅੱਜ ਦੀ ਡੇਟ ਦੇ ਵਿੱਚ ਪ੍ਰੋਵਾਈਡ ਕਰ ਰਿਹਾ ਹੈਗਾ? ਸਰਵਿਸ ਤੇ ਬਹੁਤ ਨੇ, ਹੈਲਪ ਕਰਦੇ ਨੇ, ਜਿੱਦਾਂ ਕਿਸੇ ਨੂੰ ਇੰਗਲਿਸ਼ ਨਹੀਂ ਆਉਂਦੀ ਉਹਨਾਂ ਦੇ ਪੇਪਰ ਦੇਖਦੇ ਨੇ, ਭਰਦੇ ਨੇ, ਤੇ ਜਿਹੜਾ ਹੈਲਪ ਕਰਦੇ ਨੇ ਸਾਰੀ ਇੱਥੇ, ਇੰਗਲਿਸ਼ ਸਿਖਾਉਂਦੇ ਨੇ ਸਭ ਕੁਝ। ਓਕੇ, ਸੋ ਅੱਜ ਦੀ ਡੇਟ ਦੇ ਵਿੱਚ ਇੰਗਲਿਸ਼ ਟੀਚਿੰਗ ਪ੍ਰੋਗਰਾਮਸ ਹੋ ਰਹੇ ਹੈ ਐਂਡ ਚੈਰਿਟੀ ਵਰਕ ਹੋ ਰਿਹਾ ਹੈ। ਹਾਂਜੀ। ਓਕੇ ਜੀ। ਐਂਡ ਮੈਂ ਇਵੈਂਟਸ ਦੀ ਗੱਲ ਕਰਾਂ, ਕੋਈ ਵੀ ਪਾਸਟ ਇਵੈਂਟ ਜਿਹੜਾ ਬਹੁਤ ਹੀ ਜ਼ਿਆਦਾ ਸਕਸੈਸਫੁਲ ਹੋਇਆ ਹੋਏ ਐਂਡ you all of you had a lot of fun and enjoyed organizing it and being a part of it, ਕੋਈ ਇੱਦਾਂ ਦਾ ਇਵੈਂਟ ਜਿਹੜਾ ਕਿ ਰੀਸੈਂਟ ਪਾਸਟ ਦੇ ਵਿੱਚ ਤੁਸੀਂ ਆਰਗੇਨਾਈਜ਼ ਕੀਤਾ ਹੋਏ? ਇਹ ਜਸਬੀਰ ਕੌਰ ਬੋਲ ਰਹੀ ਹਾਂ। ਯੈਸ, ਡੈਫੀਨਿਟਲੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। Yeah, we've been involved in many events over the years, mainly been women and children events, because obviously because of our community there was the lack of confidence engaging where men were, so the women just wanted something for themselves. So over the past years we've engaged in various events, like especially for Ratiyar, like Vaisakhi and Diwali, where all the women have got together and single-handedly, as they've got together, they've done all the organising, the cooking, the prepping, and set up these events over the years. Our biggest event of such as now was a couple of years ago when we done our Diwali event, which was a fundraising event as well, which was very, very successful, and we done it in a well-known function place. It was a particular hotel, and which also engaged many other ethnic minority groups to come along as well, and lots of people from the Scottish community as well, and I feel that was very successful. Yes, that's amazing. And I was reading online that the organization's name was something different before it became Sikh Sanjog, and if you can tell the story behind that. The story behind that is that we were called the Leith Sikh community groups when we first started. Okay. And based on the city, yeah. Through an organisation called Homestart. And so then they gave us the name, the Leith Sikh community groups. And 9 ਸਾਲ ਸਮਝ ਲਓ 10 ਸਾਲ ਚੱਲਦਾ ਰਿਹਾ ਸਾਡਾ ਨਾਮ। And then ਫਿਰ ਕਿਸੇ ਨੇ ਸੋਚਿਆ ਪਰ ਤੁਸੀਂ then became a company limited by guarantee in 1999. We were registered as a charity in 1989, and then in 1999 we became a company limited by guarantee, and that was to safeguard the board members. ਜੇ ਅਗਰ ਲੋਕਾਂ ਨੇ ਉਹਨਾਂ ਨੇ ਸਮਝਾਇਆ ਸਾਨੂੰ ਕਿ ਜੇ ਤੁਹਾਡੀ ਆਰਗੇਨਾਈਜੇਸ਼ਨ ਨੂੰ ਕੁਝ ਵੀ ਹੋ ਜਾਵੇ, ਬੰਦ ਹੋਣਾ ਹੋ ਜਾਵੇ, ਜਿਹੜੀ ਇਹਨਾਂ ਦੀ ਪ੍ਰਾਪਰਟੀ ਹੋਵੇਗੀ, ਜੋ ਕੁਝ ਵੀ ਹੋਵੇਗਾ, ਜਿਹੜੇ ਬੋਰਡ ਮੈਂਬਰ ਨੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਪਵੇਗੀ ਜੇ ਤੁਸੀਂ ਕੰਪਨੀ ਬਣ ਜਾਓਗੇ। So we registered as a charity, and then we became a company limited by guarantee. तो उधो इत्थे ना साडे social work students गोरे जेडे यूनिवर्सिटी च पढ़दे सन, social worker बनने चाहुंदे सन, उन्हां नूं placement साडे with Sikh community groups विच मिलदी सी। अच्छा, उत्थे आउंदे सन, फैमिलियां दे नाल काम करदे सन, जेडे साडे सर्विस हैगे ने is about employment, training, education, health and well-being, civic life, getting involved in what's happening in the community. So ये सारे साडे services ਇੱਥੇ ਹੈਗੇ ਜਿਵੇਂ ਅਸੀਂ ਸ਼ੁਰੂ ਤੋਂ ਹੀ ਇਹ ਕਰ ਦਿੱਤੇ ਹੋਏ ਨੇ ਨਾਲ। ਉਦੋਂ ਸਾਨੂੰ ਪਤਾ ਨਹੀਂ ਸੀ ਪਰ ਇਹ ਸਾਡੇ ਸਰਵਿਸ ਅਸੀਂ ਸਿਰਫ ਕਰਦੇ ਜਾਂਦੇ ਸੀਗੇ। ਸੋ ਉਦੋਂ ਸਾਡੇ ਕੋਲ ਸਟੂਡੈਂਟਸ ਹੈਗੇ ਸਨ ਗੋਰੇ 5-6, ਤੇ ਉਹਨਾਂ ਨੇ ਕਿਹਾ ਅਸੀਂ ਨਾਂ ਸੋਚਿਆ ਪਰ ਕੀ ਨਾਂ ਰੱਖੀਏ, ਨਾਂ ਚੇਂਜ ਕਰਨੇ ਆ, ਇਹ ਨਾਂ ਬੜਾ ਲੰਮਾ ਹੈਗਾ ਵਿਦ ਸਿੱਖ ਕਮਿਊਨਿਟੀ ਗਰੁੱਪਸ। ਸੋ ਕਿਸੇ ਨੇ ਕਿਹਾ ਸਿੱਖ ਲਿੰਕਸ, ਰਾਈਟ, ਸੋ ਇਟਸ ਕਾਲਡ ਸਿੱਖ ਲਿੰਕਸ ਫਸਟ। ਐਂਡ ਦੈਨ ਜਦੋਂ ਇਹ ਨਾਂ ਚੁਣਿਆ ਤੇ ਫਿਰ ਜਦੋਂ ਫੋਨ ਕਿਸੇ ਨੇ ਕਰਨਾ ਤੇ ਉਹਨਾਂ ਨੂੰ ਬੋਲਣਾ ਤੁਸੀਂ ਕੌਣ ਬੋਲ ਰਹੇ, ਸਿੱਖ ਲਿੰਕਸ। ਉੱਥੋਂ ਸਾਰੇ ਹੱਸਦੇ ਸਨ, ਕਹਿੰਦੇ ਸਨ ਤੁਹਾਡਾ ਨਾਂ ਅੱਛਾ ਸਹੀ ਨਹੀਂ ਹੈਗਾ। ਸੋ ਫਿਰ ਮੈਂ ਸੋਚਿਆ ਪਰ ਹੁਣ ਉੱਥੇ ਰਜਿਸਟਰ ਤੇ ਹੋ ਗਿਆ ਵੇ। ਫਿਰ ਅਸੀਂ ਦੇਖਿਆ ਪਰ ਪੰਜਾਬੀ ਦੇ ਵਿੱਚ ਲਿੰਕਸ ਦਾ ਕੀ ਮਤਲਬ ਹੈਗਾ ਵੇ, ਤੇ ਸੰਜੋਗ ਆਇਆ। ਸੋ ਦੈਟਸ ਵਾਈ ਸਾਡਾ ਨਾਂ ਚੱਲ ਪਿਆ ਸਿੱਖ ਸੰਜੋਗ।
ਬਿਊਟੀਫੁਲ ਕਿਉਂਕਿ ਮੈਨੂੰ ਜਿਹੜਾ ਆ ਨਾ ਇਹ ਬੜਾ ਪਸੰਦ ਆਇਆ ਇਟਸ ਸਮਥਿੰਗ ਆਊਟ ਆਫ ਦ ਬਾਕਸ ਹਾਸੇ ਵਾਲੀ ਵੀ ਗੱਲ ਦੱਸ ਦਵਾਂ ਸਾਨੂੰ ਇੰਗਲੈਂਡ ਤੋਂ 2-3 ਵਾਰੀ ਫੋਨ ਆਏ ਹੈਗੇ ਨੇ ਉਹ ਫੋਨ ਕਰਕੇ ਪੁੱਛਦੇ ਹੈਗੇ ਸੋ ਭੈਣ ਜੀ ਅਸੀਂ ਰਿਸ਼ਤਾ ਕਰਨਾ ਹੈਗਾ ਵੇ ਮੈਂ ਅਸੀਂ ਰਿਸ਼ਤੇ ਨਹੀਂ ਕਰਦੇ ਹੈਗੇ ਉਹ ਕਹਿੰਦੇ ਨੇ ਤੁਹਾਡਾ ਨਾਂ ਸੰਜੋਗ ਹੈਗਾ ਵੇ ਤੇ ਤੁਸੀਂ ਰਿਸ਼ਤੇ ਕਿਉਂ ਨਹੀਂ ਕਰਦੇ That's funny because ਮੈਨੂੰ ਇਹ ਨਾ personally ਬੜਾ ਪਸੰਦ ਆਇਆ it signifies unity, it signifies coming together, signifies friendship, so yes, so perfect name, Sikh Sanjog. And the other thing is we link in with everything that all the mainstream service providers ਜਿੰਨੇ ਵੀ ਇੱਥੇ ਐਡਨਬਰਗ ਦੇ ਵਿੱਚ ਹੈਗੇ ਆ ਨਾ mainstream providers ਜਿਵੇਂ health service ਹੋ ਗਈ police ਹੋ ਗਈ ਕੋਈ ਵੀ ਜਿਹੜੇ ਹੈਗੇ ਨੇ ਜਿਹੜੇ ਗੋਰਿਆਂ ਦੇ ਸਟੈਚੂਟਰੀ ਸਰਵਿਸਿਜ਼ ਹੈਗੇ ਨੇ ਉਹਨਾਂ ਦੇ ਨਾਲ ਸਾਰਿਆਂ ਨਾਲ ਅਸੀਂ ਲਿੰਕ ਕਰਨੇ ਹੈਗੇ ਆ ਕਿਉਂਕਿ ਤੇ ਸਾਨੂੰ ਪਤਾ ਹੈ ਪਰ ਸਾਡੇ ਜਿਹੜੇ ਸਰਵਿਸਿਜ਼ ਉਹਨਾਂ ਦੇ ਸਰਵਿਸਿਜ਼ ਹੈਗੇ ਨੇ ਕਈਆਂ ਹੈਗੇ ਨੇ ਜਿਵੇਂ ਅਸੀਂ ਸੋਚਦੇ ਹਾਂ ਪਰ ਅਸੀਂ ਇੱਥੇ ਕਿੱਥੇ ਜਾਣਾ ਹੈਗਾ ਇੱਥੇ ਤੇ ਗੋਰੇ ਹੈਗੇ ਆ ਪਰ ਅਸੀਂ ਉਹਨਾਂ ਨੂੰ ਸਮਝਾਣੇ ਹੈਗੇ ਪਰ ਸਾਡੇ ਲੋਕਾਂ ਨੂੰ ਇੰਗਲਿਸ਼ ਦੇ ਵਿੱਚ ਪ੍ਰੋਬਲਮ ਨਹੀਂ ਹੈਗੀ ਪਰ ਜਿੱਦਾਂ ਦੀ ਤੁਹਾਡੀ ਸਰਵਿਸ ਹੈਗੀ ਉਹ ਤੁਹਾਨੂੰ ਥੋੜੀ ਬਦਲਣੀ ਪਵੇਗੀ ਬਿਲਕੁਲ ਸੋ ਇਦਾਂ ਸਕੂਲਾਂ ਦੇ ਵਿੱਚ ਵੀ ਸਾਡਾ ਲਿੰਕ ਹੈਗੀ ਸਾਰੇ ਸਕੂਲ ਜਿਹਨੇ ਹੈਗੇ ਆ ਇਹ ਪਿੱਛੇ ਹੁਣ ਦ ਡਿਊਕ ਆਫ ਐਡਿਨਬਰਗ ਅਵਾਰਡਸ ਤੁਸੀਂ ਸੁਣਿਆ ਹੀ ਹੋਵੇਗਾ ਯੈਸ ਇਹ ਸਕੂਲਾਂ ਦੇ ਵਿੱਚ ਚੱਲਦੇ ਨੇ ਬਟ ਸਕਾਟਲੈਂਡ ਦੇ ਵਿੱਚ ਸਾਡੀ ਆਪਣੀ ਬਰਾਦਰੀ ਦੇ ਸਮਝ ਲਓ ਕੋਈ ਹਿੰਦੂ ਮੁਸਲਮਾਨ ਜਾਂ ਕੋਈ ਵੀ ਹੋਵੇ ਉਹਨਾਂ ਦੀਆਂ ਜਿਹੜੀਆਂ ਬੱਚੀਆਂ ਸਨ ਕਿਸੇ ਨੇ ਕਦੀ ਐਕਸੈਸ ਨਹੀਂ ਕੀਤਾ ਸੀ ਸੋ 3-4 ਸਾਲ ਹੋ ਗਏ ਨੇ 5 ਸਾਲ ਹੋ ਗਏ ਨੇ ਅਸੀਂ ਉਹਨਾਂ ਡਿਊਕ ਆਫ ਐਡਿਨਬਰਗ ਦੇ ਨਾਲ ਲਿੰਕ ਕਰਕੇ ਨਾ ਅਸੀਂ ਪ੍ਰੋਗਰਾਮ 5 ਸਕੂਲਾਂ ਵਿੱਚ ਰਨ ਕੀਤਾ ਸੀ ਇੱਥੇ ਐਡਨਬਰਗ ਦੇ ਵਿੱਚ ਤੇ 40 ਕੁੜੀਆਂ ਨੇ ਉਹ ਡਿਊਕ ਆਫ ਐਡਨਬਰਗ ਅਵਾਰਡ ਰਿਸੀਵ ਕੀਤੇ ਸਨ ਤੇ ਫਿਰ ਪਾਰਲੀਮੈਂਟ ਦੇ ਵਿੱਚ ਇਵੈਂਟ ਹੋਇਆ ਸੀ ਸਾਡਾ ਤੇ ਉੱਥੇ ਫਿਰ ਸਾਰਿਆਂ ਨੂੰ ਉਹਨਾਂ ਨੂੰ ਅਵਾਰਡ ਦਿੱਤੇ ਸਨ ਤੇ ਉਹਨਾਂ ਨੇ ਕਿਹਾ ਸੀ ਫਿਰ ਸਕਾਟਲੈਂਡ ਦੇ ਵਿੱਚ ਪਹਿਲੀ ਵਾਰੀ ਸਕਾਟਲੈਂਡ ਦੇ ਵਿੱਚ ਡਿਊਕ ਆਫ ਐਡਨਬਰਗ ਵਾਲਿਆਂ ਦੇ ਨਾਲ ਏਦਾਂ ਉਹਨਾਂ ਨੇ ਏਦਾਂ ਪ੍ਰੋਗਰਾਮ ਕੀਤਾ ਹੈਗਾ ਦੈਟਸ ਬਿਊਟੀਫੁਲ ਇੰਸਪਾਇਰਿੰਗ ਸਟੋਰੀ ਵੈਰੀ ਵੈਲ ਡਨ ਤੁਹਾਡੇ ਸਾਰੇ ਨਾਲ ਕਾਫੀ ਇਨਸਪੀਰੇਸ਼ਨ ਮਿਲ ਰਹੀ ਹੈਗੀ ਹੈ ਕਿ ਇੱਕ ਮਿੰਟ ਭੈਣ ਜੀ ਇਹ ਜਿਹੜੀ ਭੈਣ ਜੀ ਪਿੱਛੇ ਬੈਠੀ ਨਾ ਕਰਨ ਕੌਰ ਨੇ ਇਹਨਾਂ ਦੀ ਗੱਲ ਤੁਸੀਂ ਸੁਣੋ ਇਹਨਾਂ ਦੀ ਵੀ ਸਟੋਰੀ ਬਹੁਤ ਵਧੀਆ ਸੁਣਨ ਵਾਲੀ ਹੈ ਹਾਂਜੀ ਡੈਫੀਨਿਟਲੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਹਾਂਜੀ ਜਦੋਂ ਮੈਂ ਇੰਡੀਆ ਤੋਂ ਆਈ ਸਾਂ ਤੇ ਮੇਰੇ ਸੱਸ ਨੇ ਮੇਰੀ ਮਾਤਾ ਜੀ ਤੇ ਉਹਨਾਂ ਨੇ ਦੱਸਿਆ ਕਿ ਤੂੰ ਇੱਥੇ ਚਲੇ ਜਾ ਕਰ ਤੇਰੀ ਮਾਮੀ ਲੱਗਦੀ ਏ ਮਾਮੀ ਸੱਸ ਲੱਗਦੀ ਆ ਤੇ ਤੇਰੇ ਭੈਣਾਂ ਭਰਜਾਈ ਲੱਗਦੀਆਂ ਨੇ ਤੇ ਫਿਰ ਅਸੀਂ ਇੱਥੇ ਆਉਣ ਲੱਗ ਪਏ ਤੇ ਆਪਣਾ ਕਾਕਾ ਲੈ ਕੇ ਵੀ ਆਉਣ ਲੱਗ ਪਏ ਤੇ ਫਿਰ ਇਹਨਾਂ ਨੇ ਬੜੀਆਂ ਚੀਜ਼ਾਂ ਸਾਨੂੰ ਸਿਖਾਈਆਂ ਤੇ ਬੱਚਿਆਂ ਨੂੰ ਬਾਹਰ ਲੈ ਕੇ ਇਕੱਠੇ ਜਾਂਦੇ ਰਹੇ ਆ ਤੇ ਗਰੁੱਪਾਂ ਤੇ ਲੈ ਕੇ ਜਾਂਦੇ ਸਾਂ ਉੱਥੇ ਹੋਲੀਡੇ ਜਿਸ ਸਮਰ ਹੋਲੀਡੇ ਹੁੰਦੇ ਸਨ ਬੱਚੇ ਲੈ ਕੇ ਜਾਣਾ ਤੇ ਸਾਰੇ ਤਿਉਹਾਰ ਮਨਾਉਣੇ ਇਹਨਾਂ ਨਾਲ ਆਣ ਕੇ ਤੇ ਇੱਕ ਦੂਜੇ ਨੂੰ ਫਿਰ ਮਿਲਣਾ ਗਿਲਣਾ ਕੀ ਕਮਿਊਨਿਟੀ 'ਚ ਹੁੰਦਾ ਹੋਵੇ ਇੱਕ ਦੂਸਰੇ ਨੂੰ ਦੱਸਣਾ ਤੇ ਇੰਜੋਏ ਕਰਨਾ ਤੇ ਫੀਲ ਨਾ ਹੋਣਾ ਕਿ ਇੰਡੀਆ ਵਾਂ ਜਾਂ ਇੱਥੇ ਆ ਗਏ ਆ ਦੂਸਰੇ ਦੇਸ਼ 'ਚ ਆ ਗਏ ਆ ਤੇ ਫਿਰ ਫੋਨ ਜਾ ਕੇ ਕਰਕੇ ਦੱਸਣਾ ਕਿ ਇੱਥੇ ਸਾਰੇ ਚਾਚੇ ਤਾਏ ਮੰਮੀ ਚਾਚੇ ਬਣ ਗਏ ਨੇ ਮੇਰੇ ਤੇ ਫਿਰ ਮੈਂ ਆਨੀ ਆਪਣੇ ਬੱਚੇ ਨੂੰ ਬਾਹਰ ਲੈ ਕੇ ਆਣਾ ਆਪਣਾ ਵੀ ਕੌਨਫੀਡੈਂਸ ਬਿਲਡ ਹੋਣਾ ਤੇ ਇਹ ਕਰਕੇ ਸਟੱਡੀ ਕੀਤੀ ਫਿਰ ਉਹਦੇ ਬਾਅਦ ਮੈਂ ਚਾਈਲਡ ਮਾਈਂਡਰ ਬਣੀ ਫਿਰ ਉਹਦੇ ਬਾਅਦ ਗੱਡੀ ਸਿੱਖੀ ਫਿਰ ਕੰਮ ਸ਼ੁਰੂ ਕੀਤਾ ਫਿਰ ਬੱਚਾ ਵੀ ਲੁੱਕ ਆਫਟਰ ਕੀਤਾ ਤੇ ਨਾਲ ਘਰ ਦੇ ਕੰਮ ਜਿਹੜੇ ਹੋਰ ਕਾਜ ਹੁੰਦੇ ਨੇ ਉਹ ਵੀ ਕੀਤੇ ਤੇ ਕੰਮ ਵੀ ਕੀਤੇ ਤੇ ਅੱਛਾ ਫੀਲ ਹੋਇਆ ਕਿ ਜਿਹੜੇ ਇੱਥੇ ਬੱਚੇ ਜੰਮੇ ਨੇ ਮੇਰੇ ਏਜ ਦੇ ਤੇ ਉਹਨਾਂ ਤੋਂ ਮੈਂ ਆਪਣੇ ਆਪ ਨੂੰ ਪਿੱਛੇ ਨਹੀਂ ਸਮਝਿਆ ਫਿਰ ਬਿਕੋਜ਼ ਮੈਂ ਵੀ ਉਹ ਕਰ ਸਕਦੀ ਸਾਂ ਜੋ ਉਹ ਕਰ ਸਕਦੇ ਨੇ ਇਹ ਸਾਰੇ ਆਣ ਕੇ ਪੈਰਾਂ ਜੋ ਵੀ ਇੱਥੇ ਕੰਮ ਕਰਦੇ ਸਨ ਭੈਣਾਂ ਭਰਜਾਈਆਂ ਚਾਚੀਆਂ ਤਾਈਆਂ ਉਹ ਸਾਰਿਆਂ ਨੇ ਹੈਲਪ ਕੀਤੀ ਹਿੰਮਤ ਦਿੱਤੀ ਤੇ ਤਾਂ ਹੀ ਇੱਥੇ ਤੱਕ ਪਹੁੰਚੇ ਆ ਤੇ ਹਲੇ ਤੱਕ ਵੀ ਕਰਦੇ ਪਏ ਨੇ ਸਾਡੇ ਬੱਚਿਆਂ ਨੂੰ ਅਸੀਂ ਕਹਿੰਦੇ ਆ ਕਿ ਤੁਸੀਂ ਚੱਲੋ ਮੇਰੀ ਵੀ ਵੋਟੀ ਨੂੰ ਮਤਲਬ ਬੱਚੇ ਨੇ ਅਸੀਂ ਉਹਨਾਂ ਨੂੰ ਵੀ ਲੈ ਕੇ ਆਉਂਦੇ ਆ ਇੱਥੇ ਸਾਰੇ ਕੰਮ ਕਰਨੇ ਆ ਆਪਣੀ ਸੱਸ ਨਾਲ ਵੀ ਆਉਂਦੇ ਆ ਜਟਾਣੀ ਦਰਾਨੀਆਂ ਨਾਲ ਵੀ ਆਉਂਦੇ ਆ ਭੈਣਾਂ ਭਰਜਾਈਆਂ ਨਾਲ ਵੀ ਆਉਂਦੇ ਆ ਸਾਰੇ ਜਣੇ ਇੱਕ ਹੋ ਕੇ ਰਹਿੰਦੇ ਆ ਇੱਥੇ ਸਾਰੇ ਤੇ ਏਕਤਾ ਵੀ ਬੜੀ ਵਧੀ ਹੈ ਸਾਡੀ ਇੱਥੇ ਕਿਉਂਕਿ ਜਾਣਦੇ ਇੱਕ ਦੂਜੇ ਨਾਲ ਇੱਕ ਦੂਜੇ ਦਾ ਸੁਭਾਅ ਪਤਾ ਲੱਗਦਾ ਪਿਆਰ ਵੱਧਦਾ ਹੋਵੇ ਸਾਨੂੰ ਅਸੀਂ ਇੱਥੇ ਆਉਂਦੇ ਹਾਂ ਸਾਨੂੰ ਕਦੀ ਕੋਈ ਪ੍ਰੋਬਲਮ ਨਹੀਂ ਸਾਡੀ ਕਮਿਊਨਿਟੀ ਬੜੀ ਬਾਬਾ ਮਾਰਕਸ ਦੀ ਬਾਬੇ ਦੀ ਕਿਰਪਾ ਹੈ ਬੜੀ ਨਾਈਸ ਜਾਂਦੀ ਗੁਰਦੁਆਰੇ ਵੀ ਜਾਈਏ ਸਾਰੇ ਸੇਮ ਹੀ ਲੋਕੀ ਹੁੰਦੇ ਆ ਪਤਾ ਹੀ ਨਹੀਂ ਕਦੀ ਲਾਈਫ 'ਚ ਲੱਗਿਆ ਕਿ ਮਤਲਬ ਅਸੀਂ ਇੰਡੀਆ ਤੋਂ ਇੱਥੇ ਆ ਗਏ ਹਲੇ ਇੰਡੀਆ ਜਾਏ ਤਾਂ ਥੋੜਾ ਔਕਵਰਡ ਫੀਲ ਹੁੰਦਾ ਹੋਵੇ ਪੀਪਲ ਉੱਥੇ ਚੇਂਜ ਹੋ ਗਏ ਨੇ ਇੱਥੇ ਤਾਂ ਉਸਾ ਹੀ ਲੱਗਦਾ ਜਿਵੇਂ ਪਿੰਡਾਂ ਸ਼ਹਿਰਾਂ ਵਾਲੇ ਆ ਤੇ ਮਾਡਰਨ ਵੀ ਆ ਤੇ ਪਿੰਡਾਂ ਸ਼ਹਿਰਾਂ ਵਾਲੇ ਵੀ ਆ ਸਾਰਾ ਕੁਝ ਸੋਹਣਾ ਘਰ ਦਾ ਖਾਣਾ ਵੀ ਖਾਣੇ ਆ ਤੇ ਬਾਹਰ ਦਾ ਵੀ ਖਾਣਾ ਖਾਣੇ ਆ ਇੱਕ ਦੂਜੇ ਕੋਲ ਰੈਸਪੀਆਂ ਸ਼ੇਅਰ ਕਰਨੇ ਆ ਇੱਥੇ ਕੁਕਿੰਗ ਕਲਾਸਾਂ ਹੁੰਦੀਆਂ ਨੇ ਸਾਡੀ ਇਹਨਾਂ ਦੀ ਹੈਗੀ ਹੈ ਪੰਜਾਬੀ ਜੰਕਸ਼ਨ ਇੱਥੇ ਕੁਕਿੰਗ ਇੰਨੀ ਸੋਹਣੀ ਕੁਕਿੰਗ ਹੁੰਦੀ ਹੈ ਆਉਂਦੇ ਆ ਨਾਲ ਹੈਲਪ ਕਰਾਉਂਦੇ ਆ ਨਾਲ ਕੰਮ ਕਰਨੇ ਆ ਵੋਲੰਟੀਅਰ ਵੀ ਕਰਨੇ ਆ ਤੇ ਪੈਸੇ ਲੈ ਕੇ ਵੀ ਕਰਨੇ ਆ ਮੈਂ ਤੁਹਾਡੀ ਜਿਹੜੀ ਗੱਲ ਆ ਉਸ ਤੋਂ ਹੀ ਸੁਣ ਕੇ ਮੈਂ ਸਿਮਰਨ ਨੂੰ ਪੁੱਛਣਾ ਚਾਹੂੰਗੀ ਦਾ ਸਿਮਰਨ when you hear these stories
of when all these women came and they had such a they did not have the opportunity that we have in today's time. We are so educated and we are so aware of everything happening now. We have so much knowledge and we are so well aware with the technology as well, so we are very comfortable in today's times. But then when you hear these stories, do you think that we are blessed and that we have much more power to run this organization now, and that it's now our responsibility to make sure that this doesn't stop, this must go on, and all the coming generations must be a part of it and learn about their elders, their anecdotes of how their life was so difficult, but then they somehow made it. So is it inspiring for you to know this? Absolutely. They turned something around. They used it as a motivation to start something new and share it with everybody in the community, which has grown so much since then. Yeah. And I think from seeing how these group of women can do it, of course, we're the next generation on from there, of course we can put more towards this community as well. And I think, of course, we can carry it on and just, keep going with it. That's true. मैं रैप अप करने तो पहला सारे ਨੂੰ ਕਹਿਣਾ ਚਾਹੂੰਗੀ ਤਾਂ ਤੁਸੀਂ ਆਪਣੇ ਆਪਣੇ ਜੋ ਵੀ ਮੈਸੇਜ ਹੈਗਾ ਦਿਓ, ਐਂਡ ਦੈਨ ਉਹਦੇ ਬਾਅਦ ਅਸੀਂ ਤ੍ਰਿਸ਼ਨਾ ਨੂੰ ਫਤਿਹ ਬੁਲਾ ਕੇ ਇਸ ਸ਼ੋਅ ਦੀ ਸਮਾਪਤੀ ਕਰਦੇ ਹਾਂ ਜੀ। ਸੋ ਜ਼ਰੂਰ ਸਾਰੇ ਆਪਣਾ ਆਪਣਾ ਜਿਹੜਾ ਮੈਸੇਜ ਹੈਗਾ ਆ, ਜਿਹੜੀ ਵੀ ਸੰਗਤਾਂ ਹੁਣ ਇਹ ਸ਼ੋਅ ਦੇਖ ਰਹੀਆਂ ਹੈਗੀਆਂ ਪੂਰੇ ਇੰਗਲੈਂਡ, ਯੂਰਪ, ਕੈਨੇਡਾ, ਆਸਟ੍ਰੇਲੀਆ, ਸਾਰੇ ਜਿਹੜੇ ਵੀ ਤੁਹਾਨੂੰ ਸਿੱਖ ਚੈਨਲ 'ਤੇ ਹੁਣੇ ਦੇਖ ਰਹੇ, ਤੁਸੀਂ ਜੋ ਵੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਜ਼ਰੂਰ ਦਿਓ ਜੀ। ਸਿੱਖ ਸੰਜੋਗ ਵੱਲੋਂ ਤੁਹਾਡਾ ਕੀ ਸੰਦੇਸ਼ ਹੈਗਾ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸ਼ਮਿੰਦਰ ਕੌਰ ਜੀ, ਤੇ ਕਾਫੀ ਦੇਰ ਤੋਂ ਮੈਂ ਸਿੱਖ ਸੰਜੋਗ ਨਾਲ ਜੁੜੀ ਹੋਈ ਹਾਂ ਤੇ ਅਸੀਂ ਐਵਰੀ ਵੀਕ ਇੱਥੇ ਆਈਦਾ ਤੇ ਭੈਣਾਂ ਦੇ ਨਾਲ ਗੱਲਾਂ ਬਾਤਾਂ ਕਰੀਦੀਆਂ ਆ, ਕਾਫੀ ਪ੍ਰੋਗਰਾਮ ਕਰੀਦੇ, ਅਸੀਂ ਬਾਹਰ ਵੀ ਟੂਰ ਤੇ ਜਾਈਦਾ, ਕਈ ਦਫਾ ਹੌਲੀਡੇ ਜਾਈਦਾ ਇਕੱਠੇ ਹੋ ਕੇ ਤੇ ਬਹੁਤ ਆਨੰਦ ਆਉਂਦਾ ਸਾਰਿਆਂ ਦੇ ਨਾਲ, ਬਹੁਤ ਪਿਆਰ ਹੈ ਸਾਰਿਆਂ ਦਾ, ਹੈ ਨਾ। ਹਾਂਜੀ, ਨੈਕਸਟ ਜੋ ਵੀ ਤੁਸੀਂ ਆਪਣਾ ਮੈਸੇਜ ਦੇਣਾ ਚਾਹੁੰਦੇ ਆ ਜੀ? ਮੈਸੇਜ ਸਿੱਖ ਸੰਜੋਗ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ ਤੇ ਸਾਰਿਆਂ ਦਾ ਸੰਤੋਖ ਰੱਖੇ ਤੇ ਬਾਕੀ ਸਿੱਖ ਚੈਨਲ ਲਈ ਸਾਡੀਆਂ ਸਾਰਿਆਂ ਦੀਆਂ ਬਹੁਤ ਬਹੁਤ ਦੁਆਵਾਂ ਤੇ ਅਸੀਂ ਮੈਂਬਰ ਵੀ ਹਾਂ ਆਲਰੇਡੀ। ਥੈਂਕ ਯੂ ਜੀ। ਵੀ ਵਿਸ਼ ਕਿ ਸਿੱਖ ਚੈਨਲ ਤੁਹਾਡੇ ਕੋਲ ਐਡਿਨਬਰਾ ਆ ਕੇ ਅਸੀਂ ਫੇਸ ਟੂ ਫੇਸ ਇੱਕ ਲਾਈਵ ਇੰਟਰਵਿਊ ਕਰ ਸਕੀਏ, ਅਸੀਂ ਜ਼ਰੂਰ ਟਰਾਈ ਕਰਾਂਗੇ ਜੀ। ਇਸ ਵਾਰੀ ਅਸੀਂ ਨਹੀਂ ਕਰ ਸਕੇ ਬਟ ਵੀ ਵੈਰੀ ਥੈਂਕਫੁਲ ਕਿ ਤੁਸੀਂ ਸਾਨੂੰ ਓਪਰਚੁਨਿਟੀ ਦਿੱਤੀ, ਅਸੀਂ ਤੁਹਾਡੇ ਨਾਲ ਸਕਾਈਪ 'ਤੇ ਵੀ ਗੱਲ ਕਰ ਸਕੀਏ ਤੇ ਵੀ ਵੈਰੀ ਥੈਂਕਫੁਲ। ਸਿੱਖ ਚੈਨਲ ਹਮੇਸ਼ਾ ਜਿਹੜਾ ਸਾਡਾ ਸਪੋਰਟ ਆ ਸਿੱਖ ਸੰਜੋਗ ਨਾਲ ਹਮੇਸ਼ਾ ਬਣਿਆ ਰਹੇਗਾ ਤੇ ਐਡਿਨਬਰਾ ਦੇ ਵਿੱਚ ਤੁਹਾਡੀ ਜਿਹੜੀ ਪ੍ਰੈਜ਼ੈਂਸ ਹੈ ਅਸੀਂ ਉਹਨੂੰ ਅਪਰੀਸ਼ੀਏਟ ਕਰਦੇ ਹਾਂ। ਤੁਸੀਂ ਸਿੱਖੀ ਨੂੰ ਇੰਨਾ ਮਾਣ ਦਿੱਤਾ, ਉੱਥੇ ਜਿਹੜੀ ਵੀ ਲੇਡੀ ਆਈਆਂ ਉਹਨਾਂ ਨੂੰ ਇੰਨਾ ਸਪੋਰਟ ਦਿੱਤਾ। ਰੀਅਲੀ ਤ੍ਰਿਸ਼ਨਾ, ਇਟਸ ਵੈਰੀ ਵੈਲ ਡਨ ਜੋਬ, ਆਲ ਦ ਅਪਰੀਸੀਏਸ਼ਨ ਮਸਟ ਗੋ ਟੂ ਯੂ, ਕੁਡੋਸ ਕਿ ਤੁਸੀਂ ਇੰਨਾ ਸਟਰੋਂਗ ਨੈਟਵਰਕ ਜਿਹੜਾ ਆ ਵਿਮਨ ਦਾ ਅੱਜ ਖੜਾ ਕੀਤਾ ਹੈਗਾ ਆ, ਐਂਡ ਇਟਸ ਸਮਥਿੰਗ ਫॉर ਦ ਕਮਿੰਗ ਜਨਰੇਸ਼ਨ ਐਜ਼ ਵੈਲ ਟੂ ਲੁੱਕ ਫੋਰਵਰਡ ਟੂ, even they can find the support in this organization। and ਸਿੱਖ ਚੈਨਲ ਰੀਅਲੀ ਵੀ ਵਿਸ਼ ਕਿ ਅਸੀਂ ਜਦੋਂ ਵੀ ਹੁਣ ਨੈਕਸਟ ਟਾਈਮ ਆਈਏ ਉੱਥੇ ਐਡਿਨਬਰਾ ਵਿਖੇ ਤੇ ਤੁਹਾਡੇ ਨਾਲ ਜ਼ਰੂਰ ਅਸੀਂ ਮੁਲਾਕਾਤ ਕਰ ਸਕੀਏ ਜੀ। ਸੋ ਮੈਂ ਸਿਰਫ ਇੰਨਾ ਕਹਿਣਾ ਚਾਹੁੰਦੀ ਹੈਗੀ, ਪਰ ਇੱਕ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ, ਸਾਰੇ ਸਹਿਯੋਗ ਨਾਲ ਹੀ ਚੱਲਦਾ ਹੈਗਾ। ਹਾਂ ਹੁੰਦਾ ਹੈਗਾ ਪਰ ਕੋਈ ਜਣਾ ਜਿਹੜਾ ਬਹੁਤਾ ਬੋਲਣ ਵਾਲਾ ਹੁੰਦਾ ਮੇਰੇ ਜਿਹਾ ਉਹਨੂੰ ਅੱਗੇ ਕਰ ਦਿੰਦੇ ਆ, ਪਰ ਜਿਹੜੇ ਪਿਛਲੇ ਹੈਗੇ ਨੇ ਉਹ ਵੀ ਸਾਰੇ ਫਾਊਂਡੇਸ਼ਨ ਨਾਲ ਇਕੱਠਾ ਹੋਵੇ ਤੇ ਮੇਰਾ ਇਹੋ ਸੰਦੇਸ਼ ਹੈਗਾ। ਪਰ ਜਿੱਥੇ ਜਿੱਥੇ ਬੀਬੀਆਂ ਬੈਠੀਆਂ ਹੋਈਆਂ ਨੇ ਉਹ ਆਪਣਾ ਇਕੱਠ ਕਰਕੇ ਤੇ ਇਕੱਠੀਆਂ ਹੋ ਕੇ ਤੇ ਸ਼ੁਰੂ ਕਰ ਸਕਦੇ ਨੇ, ਸਾਰੇ ਜਣੇ ਹਿੰਮਤ ਕਰਨ ਤੇ ਚੱਲ ਸਕਦਾ ਹੈਗਾ ਵੇ। ਪਰ ਜੇ ਇੱਕ ਜਣੇ ਦੇ ਉੱਤੇ ਸੋਚੋ ਪਰ ਇੱਕ ਜਣਾ ਹੀ ਕਰੇਗਾ ਉਹ ਫਿਰ ਗੱਲ ਨਹੀਂ ਬਣਦੀ ਹੈਗੀ। ਹੋਣਾ ਚਾਹੀਦਾ ਮੁਖੀ ਜ਼ਰੂਰ, ਪਰ ਲੇਕਿਨ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਵੇ। 30 ਸਾਲ ਸਾਨੂੰ ਹੋ ਗਏ ਨੇ ਚੱਲਦੇ ਆ, ਕਈ ਲੋਕਾਂ ਨੇ ਸਾਨੂੰ ਕਿਹਾ ਹੈਗਾ ਤੁਸੀਂ ਇਹ ਛੋਟਾ ਸਾਰਾ ਕਿਉਂ ਚਲਾਉਂਦੇ ਹੈਗੇ ਹੋ ਸਲੋ ਅੱਗੇ, ਤੁਸੀਂ ਤੇ ਗਵਰਨਮੈਂਟ ਨਾਲ ਕਾਉਂਸਲ ਨਾਲ ਕਰ ਸਕਦੇ ਹੋ। ਪਰ ਮੇਰੇ ਵਾਸਤੇ ਸਭ ਤੋਂ ਵੱਡਾ ਮਕਸਦ ਹੈਗਾ ਸੀ ਅਸੀਂ ਤੇ ਹੁਣ ਪੜ੍ਹ ਲਿਖ ਕੇ ਅੱਗੇ ਲੰਘ ਗਏ ਤੇ ਜਿਹੜੇ ਪਿੱਛੇ ਹੈਗੇ ਨੇ ਉਹ ਤੇ ਫਿਰ ਉੱਥੇ ਹੀ ਰਹਿ ਗਏ ਨੇ। ਸੋ ਇਸ ਕਰਕੇ ਅਸੀਂ ਹੌਲੀ ਹੌਲੀ ਥੋੜੇ ਸਲੋ ਚੱਲਦੇ 30 ਸਾਲਾਂ ਤੱਕ ਪਹੁੰਚ ਗਏ ਹੈਗੇ ਆ। ਪਰ ਮੇਰਾ ਇਹੋ ਹੀ ਸੰਦੇਸ਼ ਹੈਗਾ ਸਾਰੀਆਂ ਬੀਬੀਆਂ ਭੈਣਾਂ ਨੂੰ ਜਿੱਥੇ ਵੀ ਬੈਠੀਆਂ ਨੇ, ਪਰ ਗੁਰੂ ਨਾਨਕ ਨੇ ਸਾਨੂੰ ਬਰਾਬਰੀ ਦਾ ਹੱਕ ਦਿੱਤਾ ਹੋਇਆ ਵੇ, ਉਹ ਹੱਕ ਲੈ ਕੇ ਤੁਸੀਂ ਆਪਣੇ ਵਾਸਤੇ ਵੀ
ਅਗਲੀਆਂ ਪੀੜ੍ਹੀਆਂ ਵਾਸਤੇ ਵੀ ਉਹਨਾਂ ਵਾਸਤੇ ਵੀ, ਪਰ ਆਪਣੀ ਸਿੱਖੀ ਕਾਇਮ ਰੱਖੋ। ਬਿਲਕੁਲ। ਤੇ ਲੋਕੀ ਸਮਝਦੇ ਹੈਗੇ ਨੇ, ਪਰ ਹੁਣ ਕੰਮ ਕਰਨ ਜਾਵਾਂਗੇ, ਆਫਿਸਾਂ ਵਿੱਚ ਜਾਣਾ ਵੇ, ਅਸੀਂ ਗੋਰੇ ਤੇ ਅਸੀਂ ਕਦੇ ਬਣਨਾ ਨਹੀਂ ਹੈਗਾ। ਹਾਂਜੀ, ਪਰ ਉਹ ਗੋਰਿਆਂ ਦੇ ਇਹ ਚੱਲਣਾ ਪੈਂਦਾ ਵੀ ਵੈਸਟਰਨ ਦੁਨੀਆ ਦੇ ਵਿੱਚ ਹੁਣ ਇੱਥੇ ਹੀ ਰਹਿੰਦੇ ਹੈਗੇ ਆ, ਕੀ ਕਹਿੰਦੇ ਜਿਉਣਾ ਵੀ ਇੱਥੇ ਤੇ ਮਰਨਾ ਵੀ ਇੱਥੇ, ਤੇ ਪਰ ਇਹਦਾ ਮਤਲਬ ਨਹੀਂ ਹੈਗਾ ਪਰ ਅਸੀਂ ਆਪਣੀ ਸਿੱਖੀ ਨੂੰ ਭੁੱਲ ਜਾਈਏ। ਬਿਲਕੁਲ, ਡੈਫੀਨਿਟਲੀ ਜੀ। ਜਿਹੜੀਆਂ ਬੱਚੀਆਂ ਹੈਗੀਆਂ ਨੇ, ਜਿੰਨੀਆਂ ਵੀ ਮਾਡਰਨ ਹੈਗੀਆਂ ਨੇ, ਠੀਕ ਹੈ, ਉਹ ਚੱਲਣਾ ਪੈਂਦਾ ਦੁਨੀਆ ਦੇ ਨਾਲ, ਪਰ ਆਪਣੇ ਵਾਸਤੇ, ਆਪਣੇ ਬੱਚਿਆਂ ਵਾਸਤੇ ਤੇ ਅਗਲੀਆਂ ਪੀੜ੍ਹੀਆਂ ਵਾਸਤੇ ਉਹਨਾਂ ਦੇ ਜਿਹੜੇ ਹੈਗੇ ਨਾ, ਜਿਵੇਂ ਜੜ੍ਹਾਂ ਹੈਗੀਆਂ ਨੇ, ਉਹ ਸਿੱਖੀ ਦੇ ਵਿੱਚ ਹੀ ਰਹਿਣੀਆਂ ਚਾਹੀਦੀਆਂ ਨੇ। ਬਿਲਕੁਲ ਜੀ, ਡੈਫੀਨਿਟਲੀ। If you lose your culture and you lose your language, you will lose your heritage. ਡੈਫੀਨਿਟਲੀ। ਐਂਡ ਇਹ ਸਾਲ ਜਿਹੜਾ ਆ ਸਾਡੇ ਵਾਸਤੇ ਬਹੁਤ ਇੰਪੋਰਟੈਂਟ ਸੀਗਾ। 550ਵਾਂ ਪ੍ਰਕਾਸ਼ ਪੁਰਬ ਅਸੀਂ ਗੁਰੂ ਮਹਾਰਾਜ ਜੀ ਦਾ ਮਨਾਇਆ ਹੈਗਾ ਆ। ਐਂਡ ਨਾਲ ਹੀ ਨਾਲ ਬਿਕਾਜ਼ ਸਿੱਖ ਚੈਨਲ ਬਹੁਤ ਪ੍ਰਾਊਡ ਫੀਲ ਕਰਦਾ ਹੈ ਕਿ 550ਵੇਂ ਦੇ ਨਾਲ ਸਾਡੀ ਵੀ ਜਿਹੜੀ ਆ ਇਹ 10th ਈਅਰ ਐਨੀਵਰਸਰੀ ਸੀਗੀ। ਬਟ ਤੁਸੀਂ ਵੀ ਆਈ ਕੈਨ ਤੁਸੀਂ ਵੀ ਰਿਲੇਟ ਕਰ ਸਕਦੇ ਹੋਣੇ ਆ ਸਾਡੇ ਨਾਲ ਕਿ ਤੁਸੀਂ ਵੀ ਆਪਣੀ ਜਿਹੜੀ 30th ਐਨੀਵਰਸਰੀ ਆ ਮਨਾਈ ਇਹ ਸਾਲ 550ਵੇਂ ਪ੍ਰਕਾਸ਼ ਪੁਰਬ ਦੇ ਨਾਲ। ਤੇ ਤੁਸੀਂ ਉਹ ਐਕਸਪੀਰੀਅੰਸ ਦੱਸੋ ਕਿ ਉਹ ਕਿੱਦਾਂ ਰਿਹਾ, ਐਂਡ ਦੈਨ ਉਹਦੇ ਬਾਅਦ ਅਸੀਂ ਤੁਹਾਡੀ ਇਜਾਜ਼ਤ ਲਵਾਂਗੇ ਜੀ। 30th ਐਨੀਵਰਸਰੀ ਸੈਲੀਬ੍ਰੇਸ਼ਨ ਇਸ ਸਾਲ ਹੋਈ ਆ, ਤੇ ਕਿੱਦਾਂ ਫੀਲ ਹੋਇਆ ਤੁਸੀਂ ਕਿ 550ਵੇਂ ਦੇ ਨਾਲ ਤੁਸੀਂ 30 ਇਅਰਸ ਵੀ ਜਿਹੜੇ ਸਿੱਖ ਸੰਜੋਗ ਦੇ ਮਨਾਏ ਹੈਗੇ ਆ? ਅੱਛਾ, ਸਾਡਾ ਸਿੱਖ ਸੰਜੋਗ ਦਾ ਤੇ ਐਡਿਨਬਰਗ ਸਿਟੀ ਕਾਉਂਸਲ ਨੇ ਨਾ, ਲਾਰਡ ਪ੍ਰੋਵੋਸਟ ਨੇ, ਉਹਨੇ ਸਾਡਾ ਹੋਸਟ ਉੱਤੇ ਕੀਤਾ ਸੀ ਐਂਡ ਦ ਸਿਟੀ ਚੈਂਬਰਸ, ਤੇ ਫਿਰ ਉਹਦੇ ਨਾਲ ਵੀ ਜਿਵੇਂ ਅਸੀਂ ਆਪਣਾ ਸਾਰਾ ਪ੍ਰੋਗਰਾਮ ਕਰਕੇ, ਪਰ ਅਸੀਂ ਗੁਰਦੁਆਰੇ ਦੇ ਨਾਲ ਵੀ ਜਿਵੇਂ ਸਹਿਮਤ ਹੋ ਕੇ, ਤੇ ਗੁਰਦੁਆਰੇ ਸਾਡੇ ਗੁਰਦੁਆਰੇ ਵੀ 550 ਸਾਲ ਅਖੰਡ ਪਾਠ ਰੱਖਿਆ ਗਿਆ, ਸਾਰੀਆਂ ਬੀਬੀਆਂ ਉੱਥੇ ਗਈਆਂ, ਸੇਵਾ ਕੀਤੀ, ਤੇ ਅਸੀਂ ਉੱਥੇ ਵੀ ਜਿਵੇਂ ਨਾਲ ਸਹਿਮਤ ਹੋ ਕੇ ਸਾਰਾ ਕੁਛ ਮਨਾਇਆ ਹੈਗਾ। ਪਰ ਇੱਕ ਸਾਡੇ ਪਲਾਨ ਹੈਗਾ ਵੀ, ਕਿਉਂਕਿ ਅਸੀਂ ਸੋਚਿਆ ਸੀ ਪਰ ਇੱਕ ਅਲੱਗ ਦਾ ਪ੍ਰੋਗਰਾਮ ਕਰਾਂਗੇ ਜਿਹਦੇ ਵਿੱਚ ਗੁਰੂ ਨਾਨਕ ਨੇ ਜਿਹੜਾ ਸਾਨੂੰ ਬਰਾਬਰੀ ਦਾ ਹੱਕ ਦਿੱਤਾ ਹੈ ਉਹ ਮੁੱਖ ਰੱਖੀਏ। ਸੋ ਅਗਲੇ ਸਾਲ ਕਿਉਂਕਿ 550ਵਾਂ ਸਾਲ ਸ਼ੁਰੂ ਹੋਇਆ ਹੈਗਾ ਨਾ, ਸੋ ਅਸੀਂ ਸੋਚਿਆ ਕਿ ਪਰ ਨੈਕਸਟ ਈਅਰ ਇੰਟਰਨੈਸ਼ਨਲ ਵੂਮਨਸ ਡੇ ਤੇ ਅਸੀਂ ਪ੍ਰੋਗਰਾਮ ਬੁੱਕ ਕਰਾਂਗੇ, ਤੇ ਉਹਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਜੋ ਕੁਛ ਉਹਨਾਂ ਨੇ ਸਾਨੂੰ ਬਰਾਬਰੀ ਦਾ ਦਿੱਤਾ ਹੈ ਉਹ ਮੁੱਖ ਰੱਖ ਕੇ ਤੇ ਅਸੀਂ ਇੰਟਰਨੈਸ਼ਨਲ ਵੂਮਨਸ ਡੇ ਮਨਾਵਾਂਗੇ। ਵੈਰੀ ਵੈਲ ਡਨ ਕਿ ਤੁਹਾਡਾ ਫਿਊਚਰ ਪਲਾਨ ਵੀ ਬਹੁਤ ਹੀ ਤੁਸੀਂ ਸੋਹਣੀ ਤਰੀਕੇ ਨਾਲ ਜਿਹੜਾ ਆ ਪਲਾਨ ਕਰ ਰਹੇ ਆ। ਤ੍ਰਿਸ਼ਨਾ ਐਂਡ ਐਵਰੀਬਡੀ ਐਲਸ, ਸਿਮਰਨ, ਥੈਂਕ ਯੂ ਵੈਰੀ ਮੱਚ ਕਿ ਤੁਸੀਂ ਅੱਜ ਸਾਡੇ ਨਾਲ ਸਿੱਖ ਚੈਨਲ ਦੇ ਨਾਲ ਗੱਲਬਾਤ ਕੀਤੀ ਹੈਗੀ ਆ। ਹਾਂਜੀ, ਤੁਸੀਂ ਐਂਡ ਕੁਝ ਕਹਿਣਾ ਚਾहेंगे? ਸਾਰੀਆਂ ਬੀਬੀਆਂ ਨੇ ਸ਼ੁਰੂ ਕੀਤਾ ਹੈ ਐਵਰੀ ਮੰਗਲਵਾਰ ਗੁਰਦੁਆਰੇ ਜਾ ਕੇ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਕੀਤਾ ਹੈ ਇਹਨਾਂ ਨੇ, ਤੇ ਜਦੋਂ ਗੁਰੂ ਨਾਨਕ ਦੇਵ ਜੀ ਦਾ 550 ਪ੍ਰਕਾਸ਼ ਹੈਗਾ ਸੀ, ਇਹਨਾਂ ਨੇ ਫਿਰ ਉੱਥੇ ਗੁਰੂ ਨਾਨਕ ਘਰ ਲੰਗਰ ਬਣਾ ਕੇ ਤੇ ਉਸ ਦਿਨ ਵਾਲੇ ਦਿਨ ਵੀ ਮਨਾਇਆ ਸੀਗਾ। ਬਿਲਕੁਲ। ਸਿੱਖ ਚੈਨਲ ਇੱਕ ਹੋਰ ਪ੍ਰੋਗਰਾਮ ਵੀ ਕਰਦਾ ਹੈਗਾ ਮਾਈਆਂ ਰੱਬ ਰਜਾਈਆਂ ਕਰਕੇ, ਜਿਹਦੇ ਵਿੱਚ ਅਸੀਂ ਜਿਹੜੇ ਵੀ ਵਿਮਨ ਗਰੁੱਪਸ ਹੁੰਦੇ ਨੇ ਜਿਹੜੇ ਗੁਰਦੁਆਰੇ ਜਾ ਕੇ ਪਾਠ ਕਰਦੇ ਨੇ, ਕੀਰਤਨ ਕਰਦੇ ਆ, ਅਸੀਂ ਉਹਨਾਂ ਦੇ ਨਾਲ ਗੁਰਦੁਆਰੇ 'ਚ ਇੱਕ ਦਿਨ ਸਪੈਂਡ ਕਰਦੇ ਹੈਗੇ ਆ, ਉਹਨਾਂ ਦੇ ਨਾਲ ਪਾਠ ਕਰਦੇ ਆ, ਉਹਨਾਂ ਨਾਲ ਕੀਰਤਨ ਕਰਦੇ ਆ, ਤੇ ਉਹਨਾਂ ਦੇ ਫਿਰ ਗੱਲਬਾਤਾਂ ਜਾਣਦੇ ਹੈਗੇ ਆ ਕਿ ਕਿੱਦਾਂ ਉਹ ਇਕੱਠੇ ਹੋ ਕੇ ਉਹਨਾਂ ਨੂੰ ਕਿੱਦਾਂ ਫੀਲ ਹੁੰਦਾ ਆ। ਸੋ ਡੈਫੀਨੇਟਲੀ ਜਦੋਂ ਸਾਨੂੰ ਨੈਕਸਟ ਮੌਕਾ ਮਿਲਿਆ ਸਿੱਖ ਚੈਨਲ ਸਕਾਟਲੈਂਡ ਦੀ ਧਰਤੀ ਤੇ ਐਡਿਨਬਰਾ ਤੁਹਾਡੇ ਨਾਲ ਆ ਕੇ ਇੱਕ ਪ੍ਰੋਗਰਾਮ ਜਿਹੜਾ ਮਾਈਆਂ ਰੱਬ ਰਜਾਈਆਂ ਦਾ ਪ੍ਰੋਗਰਾਮ ਅਸੀਂ ਤੁਹਾਡੇ ਨਾਲ ਜ਼ਰੂਰ ਕਰਾਂਗੇ ਜੀ। ਥੈਂਕ ਯੂ ਵੈਰੀ ਮੱਚ ਤੁਹਾਡਾ ਸਾਰਿਆਂ ਦਾ। ਯੂ ਆਲ ਲੁੱਕ ਸੋ ਬਿਊਟੀਫੁਲ ਸਿਟਿੰਗ ਦੇਅਰ, ਐਂਡ ਸਾਡੇ ਵਰਗ ਇਹੋ ਵਿਸ਼ੇਸ ਹੈਗੀਆਂ ਕਿ ਸਿੱਖ ਸੰਜੋਗ ਹੁਣ ਇੱਦਾਂ ਹੀ ਹੋਰ ਵੀ ਜ਼ਿਆਦਾ ਅਚੀਵਮੈਂਟਸ ਕਰਦਾ ਰਹੇ, ਕਿਉਂਕਿ ਤੁਹਾਡੇ ਕਰਕੇ ਹੀ ਨਾਰਥ ਦੇ ਵਿੱਚ ਸਪੈਸ਼ਲੀ ਜਿਹੜੀ ਆ ਸਿੱਖੀ ਦਾ ਪ੍ਰਚਾਰ ਹੋ ਰਿਹਾ ਇੱਕ ਤਰੀਕੇ ਨਾਲ, ਤੇ ਤੁਸੀਂ ਜਿਹੜਾ ਆਪਣਾ ਸੋਹਣਾ ਕੰਮ ਆ ਜ਼ਰੂਰ ਅੱਗੇ ਕੰਟੀਨਿਊ ਕਰਿਓ, ਤੇ ਸਿੱਖ ਚੈਨਲ ਦਾ ਸਪੋਰਟ ਹਮੇਸ਼ਾ ਸਿੱਖ ਸੰਜੋਗ ਦੇ ਨਾਲ ਹੈਗਾ ਆ। ਅਗਲੇ ਬਾਰ ਅਸੀਂ ਤੁਹਾਡੇ ਨਾਲ ਫੇਰ ਇੰਟਰਵਿਊ ਕਰਾਂਗੇ। ਅੰਟਿਲ ਦੈਨ ਤੁਹਾਡੇ ਸਾਰਿਆਂ ਨੂੰ ਸਾਡੇ ਵੱਲੋਂ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕੀ ਫਤਿਹ। ਇਹ ਸੀਗੇ ਸਿੱਖ ਸੰਜੋਗ ਆਰਗੇਨਾਈਜੇਸ਼ਨ ਐਡਿਨਬਰਾ ਵਿਖੇ, ਜਿੱਦਾਂ ਤੁਸੀਂ ਸੁਣਿਆ 1989 ਦੇ ਵਿੱਚ ਐਸਟੈਬਲਿਸ਼ ਹੋਏ ਸੀਗੇ। ਤ੍ਰਿਸ਼ਨਾ ਕੌਰ ਜੀ ਜਿਹੜੇ ਕਿ ਇਹਨਾਂ ਦੇ ਫਾਊਂਡਿੰਗ ਡਾਇਰੈਕਟਰ ਹੈਗੇ ਨੇ, ਉਹ ਸਾਡੇ ਨਾਲ ਜੁੜੇ, ਤੇ ਹੋਰ ਵੀ ਜਿਹੜੇ ਫਾਊਂਡਿੰਗ ਮੈਂਬਰ ਸੀਗੇ ਉਹ ਵੀ ਸਾਡੇ ਨਾਲ ਇਸ ਇੰਟਰਵਿਊ ਦੇ ਵਿੱਚ ਜੁੜੇ ਸੀਗੇ। ਤੇ ਸਿੱਖ ਸੰਜੋਗ ਨੂੰ ਤੁਸੀਂ ਆਪਣਾ ਸਪੋਰਟ ਜ਼ਰੂਰ ਦਿੰਦੇ ਰਹੋ ਜੀ। ਸਿੱਖ ਚੈਨਲ ਦਾ ਸਪੋਰਟ ਵੀ ਹਮੇਸ਼ਾ ਸਿੱਖ ਸੰਜੋਗ ਤੇ ਇਹਨਾਂ ਦੇ ਸਾਰੇ ਮੈਂਬਰਸ ਦੇ ਨਾਲ ਹਮੇਸ਼ਾ ਰਹੇਗਾ। ਤੇ ਇੱਥੇ ਹੀ ਤੁਹਾਨੂੰ ਅਸੀਂ ਫਤਿਹ ਬੁਲਾਉਂਦੇ ਹਾਂ। ਅਗਲੇ ਵੀਕ ਇੱਕ ਨਈ ਪਰਸਨੈਲਿਟੀ, ਨਈ ਇੰਡੀਵਿਜੂਅਲ ਨਾਲ ਤੁਹਾਡੀ ਫੇਰ ਮੁਲਾਕਾਤ ਕਰਾਵਾਂਗੇ। ਮੇਰਾ ਨਾਮ ਹੈ ਗੁਰਪ੍ਰੀਤ ਕੌਰ। ਇੱਥੇ ਤੁਹਾਨੂੰ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।